कनाडा का विजिटर वीजा या फिर टूरिस्ट वीजा असी फ्री दे विच अप्लाई करके देवांगे। नाल दी नाल असी स्पाउस ओपन वर्क परमिट भी फ्री च अप्लाई करते हैं ते नाल दी नाल वर्क परमिट जिहड़े हुंदे आ LMI बेस्ड असी वह भी फ्री दे विच अप्लाई करते हैं। तुसी साडे कोले आउणा ते तुहाडा असी फ्री दे विच अप्लाई करके देवांगे। नाल दी नाल गरंटी भी देवांगे कि तुहाडा वीजा आऊगा ही आऊगा। जिहड़ा इमीग्रेशन फ्रॉड आ उह किस तरां तुहाडे नाल हो सकदा, कमाल दी गल इह आ कि तुहाडा पासपोर्ट लै के तुहानूं वीजा लवा के दित्ता जांदा। वीजे आ देखो आ फलाना बंदा मेरे कोले खड़ा, ठीक है इहदा वर्क परमिट लग्गिया जी, ते तुहाडा भी इदां कैनेडा दा विजिटर वीजा भी लग जाना, टूरिस्ट वीजा भी लग जाना। पिछे जी सेंटर सरकार ने एक कानून पास कर दिता भी जेड़े भी बंदे कोई सोशल मीडिया आपदे आप नू सो कॉल्ड इन्फ्लुएंसर कहाउंदे आ जां ओह यूट्यूब दे चैनल चलाउंदे आ, ओह जिथे भी कोई ऐड करनगे उन्हां नू जां तां उपर लिख के दसना पैना जां बोल के दसना पैना। सो देखो जे घोड़ियां वेचण वाले वीजे देण लग जाण तां फिर तां मतलब गल ही कोई नहीं ना, इमीग्रेशन वाले महकमे बंद हो जाणगे। आपां गल करदे आ फ्री दे वीजे वालिआं दी, ते अज कह लो इक नवां ही चंद चढ़िआ। जे फिर भी बैन नहीं हटता तो हुण इहदे च इह आ भी स्पाउज़ नूं 5 साल वर्क परमिट नहीं मिलना। कह लो भी जे कोई मतलब सही तरीके LMIA मिल गई चलो वह भी ठीक है, पर जो एक सनैरियो चलता वह सब नूं पता भी सरकार दीआं अक्खां थले जो गोरख धंधा हुंदा। जदों तो इत्थे वीडियो पाउण लगे हाँ कुछ गल्लां आपां 2021 दे विच कहीआं सी, कुछ 22 दे विच कहीआं सी। मैं सारिआं नूं इह कहूँगा भी थोड़ा जिहा बैक दे विच जा के देखिओ। कह लो भी अपने मिनिस्टर साहब ने उन्होंने इस इत्थों तक गल कही आ भी असीं कॉलेजिस नाल प्रोविंसिस नाल गल करांगे भी उह कॉलेजिस नूं रेगूलेट करन भी इह तुसीं किहनूं किहनूं ऑफर लैटर देण दे ਜਿਹੜੇ ਅਧਿਕਾਰ ਨੇ ਉਹ ਫੜਾ ਰੱਖੇ ਆ। ਉਹ ਵਧੀਆ ਬੈਂਡ ਵਾਲੇ ਵੀ ਜਦੋਂ ਉਹਨਾਂ ਬੰਦਿਆਂ ਕੋਲ ਜਾ ਰਹੇ ਸੀ ਜਿਨ੍ਹਾਂ ਕੋਈ ਆਥੋਰਾਈਜੇਸ਼ਨ ਹੀ ਹੈ ਨਹੀਂ, ਤਾਂ ਫਿਰ ਗਲਤੀ ਉਹਨਾਂ ਦੀ ਵੀ ਆ। ਇੱਥੇ ਕਾਗਜ਼ਾਂ ਦਾ ਮੁੱਲ ਬਹੁਤ ਆ, ਇੱਥੇ ਸਾਰਾ ਮੁੱਲ ਹੀ ਕਾਗਜ਼ਾਂ ਦਾ। ਇੱਥੇ ਇਹ ਆ ਵੀ ਜਿਹੜੀ ਚੀਜ਼ ਤੁਸੀਂ ਇੱਕ ਵਾਰੀ ਆਪਦੀ ਫਾਈਲ ਦੇ ਵਿੱਚ ਕਹਿਤੀ ਉਹ ਤੁਹਾਨੂੰ ਹੁਣ ਨਹੀਂ PR ਤੋਂ ਬਾਅਦ ਵੀ ਈਵਨ ਕੈਨੇਡਾ ਦਾ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਅਸੀਂ ਫ੍ਰੀ ਦੇ ਵਿੱਚ ਅਪਲਾਈ ਕਰਕੇ ਦੇਵਾਂਗੇ। ਨਾਲ ਦੀ ਨਾਲ ਅਸੀਂ ਸਪਾਊਸ ਓਪਨ ਵਰਕ ਪਰਮਿਟ ਵੀ ਫ੍ਰੀ ਚ ਅਪਲਾਈ ਕਰਦੇ ਹਾਂ ਤੇ ਨਾਲ ਦੀ ਨਾਲ ਵਰਕ ਪਰਮਿਟ ਜਿਹੜੇ ਹੁੰਦੇ ਆ LMI ਬੇਸਡ ਅਸੀਂ ਉਹ ਵੀ ਫ੍ਰੀ ਦੇ ਵਿੱਚ ਅਪਲਾਈ ਕਰਦੇ ਹਾਂ। ਤੁਸੀਂ ਸਾਡੇ ਕੋਲੇ ਆਉਣਾ ਤੇ ਤੁਹਾਡਾ ਅਸੀਂ ਫ੍ਰੀ ਦੇ ਵਿੱਚ ਅਪਲਾਈ ਕਰਕੇ ਦੇਵਾਂਗੇ। ਨਾਲ ਦੀ ਨਾਲ ਗਰੰਟੀ ਵੀ ਦੇਵਾਂਗੇ ਕਿ ਤੁਹਾਡਾ ਵੀਜ਼ਾ ਆਊਗਾ ਹੀ ਆਊਗਾ। ਤੁਹਾਨੂੰ ਇਦਾਂ ਦੀਆਂ ਅਕਸਰ ਐਡਵਰਟੀਜ਼ਮੈਂਟ ਦੇਖਣ ਨੂੰ ਮਿਲਦੀਆਂ ਜਿਹਦੇ ਵਿੱਚ ਤੁਸੀਂ ਫਸਦੇ ਵੀ ਹੋ, ਤੇ ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਤੇ ਗੱਲਬਾਤ ਕਰਾਂਗੇ ਕਿ ਕਿੱਦਾਂ ਫ੍ਰੀ ਦੇ ਪਿੱਛੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਬਲਮਸ ਹੋ ਸਕਦੀਆਂ, ਲਾਈਕ ਤੁਹਾਡੇ ਤੇ ਬੈਨ ਲੱਗ ਸਕਦਾ। ਤੇ ਨਾਲ ਦੀ ਨਾਲ ਆਪਾਂ ਇੱਕ ਹੋਰ ਗੱਲ ਕਰਾਂਗੇ ਕਿ ਜੇ ਤੁਹਾਨੂੰ ਕੈਨੇਡਾ ਦਾ ਕੋਈ ਵੀ ਵੀਜ਼ਾ ਮਿਲ ਗਿਆ, ਵਿਜ਼ਟਰ ਵੀਜ਼ਾ ਮਿਲ ਗਿਆ, ਸਟੱਡੀ ਪਰਮਿਟ ਮਿਲ ਗਿਆ ਜਾਂ ਫਿਰ ਵਰਕ ਪਰਮਿਟ ਮਿਲ ਗਿਆ, ਸਪਾਊਸਲ ਓਪਨ ਵਰਕ ਪਰਮਿਟ ਵੀ ਮਿਲ ਗਿਆ, ਤੁਹਾਨੂੰ ਉਹ ਇੱਕ ਐਂਟਰੀ ਦਿੱਤੀ ਜਾਂਦੀ ਆ ਕੈਨੇਡਾ ਦੇ 에ਅਰਪੋਰਟ ਤੱਕ ਆਉਣ ਦੀ। ਕੀ ਤੁਹਾਨੂੰ ਉੱਥੋਂ ਵੀ ਅੱਗੇ ਜਾ ਕੇ ਜਿਹੜੇ CBSA ਆਫਿਸਰ ਆ ਉਹ ਤੁਹਾਨੂੰ ਮੋੜ ਸਕਦੇ ਆ, ਉਹ ਕਿਉਂ ਮੋੜ ਸਕਦੇ ਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਇਮੀਗ੍ਰੇਸ਼ਨ ਫਰਾਡ ਆ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਹੋ ਸਕਦਾ, ਕਿਹੜੀਆਂ ਕਿਹੜੀਆਂ ਗੱਲਾਂ ਤੁਹਾਨੂੰ ਨੋਟ ਕਰਨੀਆਂ ਚਾਹੀਦੀਆਂ ਜਦੋਂ ਤੁਸੀਂ ਆਪਦਾ ਏਜੰਟ ਫਾਇੰਡ ਕਰਨਾ ਜਾਂ ਕੰਸਲਟੈਂਟ ਫਾਇੰਡ ਕਰਨਾ, ਤਾਂ ਉਹ RCIC ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਇਮੀਗ੍ਰੇਸ਼ਨ ਲਾਇਰ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਜਾਂ ਪੈਰਾਲੀਗਲ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਤੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ ਇੱਕ ਕਲਾਇੰਟ ਦਾ ਇੱਕ ਪ੍ਰੋਸੀਜਰ ਫੇਅਰਨੈਸ ਲੈਟਰ ਸਾਡੇ ਤੱਕ ਆਇਆ, ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਅਸੀਂ ਦੱਸਾਂਗੇ ਕਿ ਅੱਜ ਸਾਡੀ ਅੱਜ ਤੱਕ ਕੋਈ ਵੀ ਰਿਫਿਊਜ਼ਲ ਨਹੀਂ ਹੈ ਸਪਾਊਸਲ ਓਪਨ ਵਰਕ ਪਰਮਿਟ ਦੀ, PR ਦੀ ਜਾਂ ਕਿਸੇ ਵੀ ਤਰ੍ਹਾਂ ਦੇ ਵਰਕ ਪਰਮਿਟ ਦੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਚੀਜ਼ ਰਹਿ ਜਾਂਦੀ ਆ ਕਿ ਜੇ ਸਾਡੀ ਕੋਈ ਰਿਫਿਊਜ਼ਲ ਆਈ ਆ ਉਹ ਵੀ ਅਸੀਂ ਦੱਸਾਂਗੇ ਇਸ ਵੀਡੀਓ ਦੇ ਵਿੱਚ, ਵਿਦ ਪਰੂਫ ਗੱਲਬਾਤ ਹੋਊਗੀ। ਜਿਹੜੇ ਕਹਿੰਦੇ ਆ ਕਿ ਅਸੀਂ ਸਿਰਫ ਗੱਲਾਂ ਕਰਦੇ ਹਾਂ, ਬਟ ਅੱਜ ਸਾਡੇ ਕੋਲੇ ਉਹ ਅਸੀਂ ਪ੍ਰੂਫ ਵੀ ਤੁਹਾਡੇ ਸਾਹਮਣੇ ਰੱਖਾਂਗੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਕਰਦੇ ਹਾਂ ਬਾਈ ਜੀ ਜੋ ਸਾਡੇ RCIC ਹੈ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਇੰਡੀਆ ਦੇ ਵਿੱਚ ਕਿਹਾ ਜਾਂਦਾ ਹੈ ਕਿ ਸੱਜਣੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਆਫਿਸ ਦੇ ਵਿੱਚ ਜਿੱਥੇ ਵੀਜ਼ੇ ਹੀ ਵੀਜ਼ੇ ਮਿਲਦੇ ਆ, ਤੁਹਾਡੇ ਤੋਂ ਕੋਈ ਰੁਪਈਆ ਨਹੀਂ ਲਿਆ ਜਾਂਦਾ। ਕਮਾਲ ਦੀ ਗੱਲ ਇਹ ਆ ਕਿ ਤੁਹਾਡਾ ਪਾਸਪੋਰਟ ਲੈ ਕੇ ਤੁਹਾਨੂੰ ਵੀਜ਼ਾ ਲਵਾ ਕੇ ਦਿੱਤਾ ਜਾਂਦਾ, ਪੈਸਾ ਤੁਹਾਡੇ ਤੋਂ ਲਿਆ ਨਹੀਂ ਜਾਂਦਾ, ਦੁੱਖ ਤੁਹਾਨੂੰ ਲੱਗਣਾ ਨਹੀਂ ਆ ਕਿਉਂਕਿ ਜੇ ਕੱਲ ਨੂੰ ਰਿਫਿਊਜ਼ਲ ਆ ਗਈ ਤੁਹਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਤੁਹਾਡਾ ਤਾਂ ਵੀਰੋ ਸੱਜਣੋ ਕੋਈ ਪੈਸਾ ਨਹੀਂ ਲੱਗਿਆ। ਤੁਸੀਂ ਇਹਨਾਂ ਕੋਲੇ ਆਉਣਾ, ਇਹਨਾਂ ਕੋਲੇ ਆਣ ਕੇ ਮੇਰਾ ਨਾਂ ਲੈਣਾ ਤੇ ਇਹਨਾਂ ਨੇ ਤੁਹਾਡਾ ਵੀਜ਼ਾ ਲਾ ਦੇਣਾ, ਸਿੱਧੀ ਗੱਲਬਾਤ ਆ। ਵੀਜ਼ੇ ਆ ਦੇਖੋ ਆ ਫਲਾਨਾ ਬੰਦਾ ਮੇਰੇ ਕੋਲੇ ਖੜਾ, ਠੀਕ ਹੈ ਇਹਦਾ ਵਰਕ ਪਰਮਿਟ ਲੱਗਿਆ ਜੀ, ਤੇ ਤੁਹਾਡਾ ਵੀ ਇੱਦਾਂ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਲੱਗ ਜਾਣਾ, ਟੂਰਿਸਟ ਵੀਜ਼ਾ ਵੀ ਲੱਗ ਜਾਣਾ, ਇੱਦਾਂ ਦੀਆਂ ਐਡਵਰਟੀਜ਼ਮੈਂਟ ਕੀਤੀਆਂ ਜਾਂਦੀਆਂ। ਸੋ ਉਹਨਾਂ ਦੇ ਬਾਰੇ ਪਹਿਲਾਂ
ਕੀ ਕਹਿਣਾ ਤੁਹਾਡਾ ਉਹ ਦੱਸ ਦਿਓ। ਜੀ ਸੋ ਉਹਨਾਂ ਬਾਰੇ ਇੱਕ ਤਾਂ ਮੈਨੂੰ ਲੱਗਦਾ ਵੀ ਅਜੇ ਤੱਕ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੋਣਾ, ਪਿੱਛੇ ਜੇ ਸੈਂਟਰ ਸਰਕਾਰ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ ਵੀ ਜਿਹੜੇ ਵੀ ਬੰਦੇ ਕੋਈ ਸੋਸ਼ਲ ਮੀਡੀਆ ਆਪਦੇ ਆਪ ਨੂੰ ਸੋ ਕਾਲਡ ਇਨਫਲੂਐਂਸਰ ਕਹਾਉਂਦੇ ਆ ਜਾਂ ਉਹ ਯੂਟਿਊਬ ਦੇ ਚੈਨਲ ਚਲਾਉਂਦੇ ਆ, ਉਹ ਜਿੱਥੇ ਵੀ ਕੋਈ ਐਡ ਕਰਨਗੇ ਉਹਨਾਂ ਨੂੰ ਜਾਂ ਤਾਂ ਉੱਪਰ ਲਿਖ ਕੇ ਦੱਸਣਾ ਪੈਣਾ ਜਾਂ ਬੋਲ ਕੇ ਦੱਸਣਾ ਪੈਣਾ। ਜੇ ਉਹ ਲਿਖ ਕੇ ਦੱਸਦੇ ਨੇ ਤਾਂ ਉਹ ਨੰਬਰ ਹੀ ਥੱਲੇ ਚੱਲਦੀ ਹੋਣੀ ਜ਼ਰੂਰੀ ਚਾਹੀਦੀ ਆ ਵੀ ਇਹ ਐਡ ਆ ਅਤੇ ਅਸੀਂ ਇਹਦੇ ਪੈਸੇ ਲਏ ਆ। ਸੋ ਆਪਣੇ ਪੰਜਾਬ ਵਾਲਿਆਂ ਨੂੰ ਅਜੇ ਤੱਕ ਉਹਦਾ ਸੇਕ ਲੱਗਿਆ ਨਹੀਂ ਹੈਗਾ, ਤੇ ਇਹ ਆ ਵੀ ਜੇ ਨਾ ਹਟੇ ਤਾਂ ਛੇਤੀ ਇਹ ਵੀ ਚੀਜ਼ ਆ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸੋ ਇਹ ਆ ਵੀ ਇਮੀਗ੍ਰੇਸ਼ਨ ਦੇ ਨਾਲ ਨਾਲ ਅੱਜ ਆਪਾਂ ਇਨਫਲੂਐਂਸਰਸ ਦੀ ਵੀ ਇੱਕ ਭਵਿੱਖਬਾਣੀ ਕਰਕੇ ਜਾ ਰਹੇ ਹਾਂ ਵੀ ਆਉਣ ਵਾਲਾ ਟਾਈਮ ਉਹਨਾਂ ਵਾਸਤੇ ਕਿਵੇਂ ਕਹਿ ਲਓ ਵੀ ਲਿਆ ਸਕਦਾ ਹੈ, ਕੋਈ ਸਰਕਾਰੀ ਸੁਨੇਹਾ ਉਹਨਾਂ ਦੇ ਘਰੇ ਆ ਸਕਦਾ। ਦੂਜੀ ਗੱਲ ਰਹੀ ਇਹਦੀ ਕਿ ਦੇਖੋ ਹਰ ਬੰਦੇ ਦਾ ਇੱਕ ਕਿੱਤਾ ਹੁੰਦਾ, ਹਰ ਬੰਦਾ ਇੱਕ ਕਿੱਤੇ 'ਚ ਮਾਹਰ ਹੁੰਦਾ। ਸੋ ਦੇਖੋ ਜੇ ਘੋੜੀਆਂ ਵੇਚਣ ਵਾਲੇ ਵੀਜ਼ੇ ਦੇਣ ਲੱਗ ਜਾਣ ਤਾਂ ਫਿਰ ਤਾਂ ਮਤਲਬ ਗੱਲ ਹੀ ਕੋਈ ਨਹੀਂ ਨਾ, ਇਮੀਗ੍ਰੇਸ਼ਨ ਵਾਲੇ ਮਹਿਕਮੇ ਬੰਦ ਹੋ ਜਾਣਗੇ। ਸੋ ਉਹਦੇ ਵਾਸਤੇ ਆਪਾਂ ਨੂੰ ਬਹੁਤ ਹੀ ਕਹਿਣ ਦੱਸਣ ਦੀ ਲੋੜ ਹੀ ਹੈ ਨਹੀਂ ਵੀ ਜਿਹੜੇ ਮਤਲਬ ਕਹਿ ਲਓ ਵੀ ਸਬਜ਼ੀ ਵੇਚਦੇ ਵੇਚਦੇ ਤੇ ਇਨਫਲੂਐਂਸਰ ਬਣ ਗਏ ਤੇ ਉਹਨਾਂ ਨੂੰ ਮੈਂ ਕਹਿੰਦਾ ਵੀ ਛੱਡੋ ਪਰਾਂ ਕੀ ਉਹ ਤੇ ਗੱਲ ਕਰਨੀ, ਆਪਾਂ ਗੱਲ ਕਰਦੇ ਹਾਂ ਫ੍ਰੀ ਦੇ ਵੀਜ਼ੇ ਵਾਲਿਆਂ ਦੀ। ਸੋ ਫ੍ਰੀ ਦੇ ਵੀਜ਼ੇ ਵਾਲਿਆਂ ਦੀਆਂ ਜੇ ਦੇਖੋ ਗੱਲਾਂ ਆਪਾਂ ਪਹਿਲਾਂ ਵੀ ਦੱਸੀਆਂ ਨੇ, ਗੱਲਾਂ ਉਹ ਸੱਚ ਵੀ ਹੋਈਆਂ ਨੇ, ਪਰ ਇਹ ਆ ਵੀ ਲੋਕੀ ਬਹੁਤੀ ਵਾਰੀ ਆ ਜਿਹੜੇ ਕਹਿੰਦੇ ਹੁੰਦੇ ਆ ਜੀ ਸਬੂਤ ਲਿਆਓ। ਸੋ ਸਬੂਤ ਉਹਦਾ ਇਹ ਆ ਜੀ ਵੀ ਦੇਖੋ ਸਾਡੇ ਕੋਲੇ ਅੱਜ ਤੱਕ 2 ਵੀਜ਼ੇ ਸਾਰੀ ਹੁਣ ਤੱਕ ਦੀ ਇਮੀਗ੍ਰੇਸ਼ਨ ਉਹਦੇ ਵਿੱਚ ਸਪਾਊਸਲ ਓਪਨ ਵਰਕ ਪਰਮਿਟ ਦੇ ਰਿਫਿਊਜ਼ ਹੋਏ ਆ। ਪਹਿਲਾ ਵੀਜ਼ਾ ਸੀ ਉਹ ਬਾਈ ਜੀ ਨੂੰ ਪਤਾ ਹੀ ਉਦੋਂ ਲੱਗਿਆ ਕਿ ਤੁਹਾਡਾ ਤਾਂ ਜੀ ਬੈਨ ਪਿਛਲੀ ਫਾਈਲ 'ਤੇ ਲੱਗ ਗਿਆ ਸੀ ਅਤੇ ਉਹ ਵੀ ਫ੍ਰੀ ਵਾਲੇ ਸੀ, ਕਿਸੇ ਨੂੰ ਕਾਗਜ਼ ਫੜਾ ਆਏ ਸੀ। ਅਤੇ ਅੱਜ ਕਹਿ ਲਓ ਇੱਕ ਨਵਾਂ ਹੀ ਚੰਦ ਚੜ੍ਹਿਆ, ਅਤੇ ਐਸਾ ਚੰਦ ਚੜ੍ਹਿਆ ਵੀ ਕਮਾਲ ਦੀ ਗੱਲ ਹੋਈ ਪਈ ਆ। ਸੋ ਇਹ ਆਪਾਂ ਸਪਾਊਸਲ ਓਪਨ ਵਰਕ ਪਰਮਿਟ ਦੀ ਇੱਕ ਕਲਾਇੰਟ ਦੀ ਫਾਈਲ ਲਾਈ ਸੀ ਜੀ, ਫਾਈਲ ਲਾਈ ਤਾਂ ਆਪਾਂ ਤਾਂ ਬੈਠੇ ਸੀ ਵੀ ਆਪਣੀ ਅੱਜ ਤੱਕ ਰਿਫਿਊਜ਼ਲ ਹੀ ਕੋਈ ਨਹੀਂ ਆਈ ਸਪਾਊਸਲ ਓਪਨ ਵਰਕ ਪਰਮਿਟ ਦੀ, ਇਹਦੀ ਵੀ ਨਹੀਂ ਆਉਣੀ। ਆਪਾਂ ਕਲਾਇੰਟ ਨੂੰ ਕਹੇ ਸੀ ਵੀ ਮਹੀਨਾ ਖੰਡ ਜਾਂਦਾ ਤੂੰ ਆਪਦੇ ਬੈਗ ਬੁੱਗ ਪੈਕ ਕਰਕੇ ਰੱਖ। ਤੇ ਆਪਾਂ ਨੂੰ ਕਲਾਇੰਟ ਨੇ ਦੱਸਿਆ ਸੀ ਜੀ ਵੀ ਸਾਡੀ ਪਹਿਲਾਂ ਕਦੇ ਕੋਈ ਫਾਈਲ ਨਹੀਂ ਲੱਗੀ, ਕੋਈ ਰਿਫਿਊਜ਼ਲ ਨਹੀਂ, ਕੁਛ ਨਹੀਂ। ਸੋ ਆਪਾਂ ਨੂੰ ਚਿੱਠੀ ਆਉਂਦੀ ਹੈ ਜੀ ਅੱਜ, ਇੱਕ ਚਿੱਠੀ ਆਉਂਦੀ ਹੈ PFL, PFL ਜਿਹਨੂੰ ਕਹਿੰਦੇ ਹੁੰਦੇ ਨੇ ਵੀ ਸੁਨੇਹਾ, ਮੌਤ ਤੋਂ ਪਹਿਲਾਂ ਵਾਲਾ ਸੁਨੇਹਾ, ਇਹ ਚਿੱਠੀ ਆਉਂਦੀ ਹੈ ਅੱਜ ਇੱਕ। ਤੇ ਚਿੱਠੀ ਦੇ ਵਿੱਚ ਲਿਖਿਆ ਗਿਆ ਵੀ ਤੁਹਾਡੇ ਤੇ 5 ਸਾਲ ਦਾ ਬੈਨ ਅਸੀਂ ਤਿਆਰ ਕਰੀ ਬੈਠੇ ਹਾਂ ਤੇ ਤੁਸੀਂ ਜੀ ਕਰਾਊਨ ਨੂੰ, ਕੈਨੇਡਾ ਦੀ ਸਰਕਾਰ ਨੂੰ $570 ਦੇਣੇ ਆ, ਪਹਿਲਾਂ ਤਾਂ ਡਾਲਰ ਦਿਓ, ਨਾਲੇ ਦੱਸੋ ਵੀ ਡਾਲਰ ਇਹ ਤੁਸੀਂ ਦਿੱਤੇ ਕਿਉਂ ਨਹੀਂ, ਤੇ ਝੂਠ ਕਿਉਂ ਬੋਲਿਆ ਵੀ ਇਹ ਡਾਲਰ ਤੁਸੀਂ ਦਿੱਤੇ ਨਹੀਂ ਤੇ ਤੁਸੀਂ ਅੱਜ ਤੱਕ ਕੋਈ ਫਾਈਲ ਨਹੀਂ ਲਾਈ। ਸੋ ਚਿੱਠੀ ਆਈ ਜੀ, ਚਿੱਠੀ ਆਈ ਤਾਂ ਆਪਾਂ ਮੁੜ ਕੇ ਕਹਿ ਲਓ ਵੀ ਕਲਾਇੰਟ ਨੂੰ ਪੁੱਛਿਆ, ਚਿੱਠੀ ਤੁਹਾਡੇ ਸਾਹਮਣੇ ਆ, ਜੇ ਕਿਸੇ ਨੂੰ ਚਾਹੀਦੀ ਹੋਊਗੀ ਚਿੱਠੀਆਂ ਦੀਆਂ ਜਿੰਨੀਆਂ ਮਰਜ਼ੀ ਕਾਪੀਆਂ ਸਾਡੇ ਤੋਂ ਲੈ ਲਿਓ, ਤੇ ਆਪਾਂ ਤੁਹਾਨੂੰ ਇਹ ਪ੍ਰੋਵਾਈਡ ਕਰਾ ਸਕਦੇ ਹਾਂ। ਤੇ ਮਈ 4 ਨੂੰ ਇਹ ਚਿੱਠੀ ਜਿਹੜੀ ਅੱਜ ਸਵੇਰੇ ਸਵੇਰੇ ਆਪਣੇ ਦਰ ਤੇ ਆਈ ਆ। ਸੋ ਆਪਾਂ ਕਲਾਇੰਟ ਨੂੰ ਪੁੱਛਿਆ, ਕਲਾਇੰਟ ਕਹਿੰਦਾ ਜੀ ਨਾ ਜੀ ਸਾਡੀ ਤਾਂ ਕਦੇ ਕੋਈ ਫਾਈਲ ਹੀ ਨਹੀਂ ਲੱਗੀ, ਹਾਂ ਅਸੀਂ ਇੱਕ ਫ੍ਰੀ ਵਾਲੇ ਨੂੰ ਕਾਗਜ਼ ਫੜਾਏ ਸੀ, ਉਹਨੇ ਥੋੜੇ ਟਾਈਮ ਬਾਅਦ ਸਾਡੇ ਕਾਗਜ਼ ਮੋੜਤੇ ਜੀ, ਫਾਈਲ ਕੋਈ ਲੱਗੀ। ਸੋ ਆਪਾਂ ਆਪਣੇ ਲਾਇਰ ਪੈਨਲ ਦੇ ਥਰੂ ਘੋਖ ਪੜਤਾਲ ਕੀਤੀ ਜੀ, ਇਹਦੇ ਕਾਗਜ਼ ਪੱਤਰ ਆ ਜਿਹੜੇ ਉਹ ਮੰਗਵਾਏ ਆ, ਤੇ ਉਹ ਜਦੋਂ ਕਾਗਜ਼ ਪੱਤਰ ਮੰਗਵਾਏ ਤਾਂ ਉਹਨਾਂ ਦੇ ਵਿੱਚ ਪਤਾ ਲੱਗਿਆ ਵੀ ਕਿਸੇ ਚੜ੍ਹਦੇ ਚੰਦ ਨੇ ਫਾਈਲ ਪਾਈ ਸੀ, $570 ਫੀਸ ਭਰੀ ਸੀ, ਤੇ ਉਹ $570 ਫੀਸ ਭਰ ਕੇ ਤੇ ਮੁੜ ਕੇ ਉਹ ਫੀਸ ਆ ਜਿਹੜੀ ਉਹ ਵਾਪਸ ਮੰਗਾ ਲਈ, ਕਿਉਂਕਿ ਉਹਨਾਂ ਨੂੰ ਲੱਗਦਾ ਹੋਣਾ ਵੀ ਇਹਦੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ, ਬਾਅਦ 'ਚ ਸਾਡਾ ਕੁਛ ਆਉਣਾ ਨਹੀਂ, ਤੇ ਉਹ ਵਾਪਸ ਮੰਗਾ ਲਈ। ਤੇ ਉਹਨੇ ਨਾ ਇਹਨਾਂ ਨੂੰ ਦੱਸਿਆ ਨਾ ਪੁੱਛਿਆ, ਤੇ ਬਾਈ ਜੀ ਹੋਰਾਂ ਨੂੰ ਪਤਾ ਵੀ ਨਹੀਂ ਵੀ ਫਾਈਲ ਅਪਲਾਈ ਕਿਹਨੇ ਕੀਤੀ ਸੀ, ਤੇ ਮੁੜ ਕੇ ਹੁਣ ਮੁੱਕਦੀ ਗੱਲ ਇਹ ਨਿਬੜੀ ਆ ਜੀ ਵੀ ਉਹ ਵਿਜ਼ਟਰ ਵੀਜ਼ੇ ਵਾਲੇ $570 ਵੀ ਮੰਗ ਰਹੇ ਆ ਕੈਨੇਡਾ ਸਰਕਾਰ ਵਾਲੇ, ਤੇ $570 ਤਾਂ ਚਲੋ ਕੋਈ ਨਹੀਂ ਦਿੱਤੇ ਜਾਣਗੇ, ਬਟ ਵੱਡੀ ਗੱਲ ਉਹਨਾਂ ਨੇ ਇਹ ਕਹੀਤੀ ਵੀ $570 ਤਾਂ ਚਲੋ ਭਰ ਦਿਓ, ਪਰ 5 ਸਾਲ ਦੇ ਬੈਨ ਵਾਸਤੇ ਬਸ ਤਿਆਰ ਹੀ ਰਹੋ ਹੁਣ। ਸੋ ਦੇਖੋ ਫਾਈਲ ਆਪਣੇ ਹੱਥ ਦੇ ਵਿੱਚ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹਦੇ 'ਤੇ ਬੈਨ ਤਾਂ ਨਾ ਲੱਗੇ। ਹੁਣ ਰਿਫਿਊਜ਼ਲ ਵਾਲਾ ਤਾਂ ਆਪਾਂ ਗਰੰਟੀ ਦੇ ਨਹੀਂ ਸਕਦੇ, ਪਰ ਬੈਨ ਵਾਲੀ ਗਰੰਟੀ ਆਪਾਂ ਦੇ ਮਤਲਬ ਕਹਿ ਲਓ ਵੀ ਟਰਾਈ ਕਰਾਂਗੇ ਵੀ ਨਾ ਲੱਗੇ। ਪਰ ਹੁਣ ਇਹਦੇ 'ਚ ਇਹ ਆ ਵੀ ਦੇਖੋ ਨੁਕਸਾਨ ਕਿਹਦਾ ਹੋਇਆ, ਆਪਾਂ ਇਹ ਜਿਹੜੀ ਗੱਲ ਆ ਵੀ ਇਹ ਦਰਸ਼ਕਾਂ ਤੇ ਛੱਡ ਦਿੰਦੇ ਹਾਂ ਵੀ ਜਿਹੜਾ ਕੋਈ ਇਹ ਵੀਡੀਓ ਨੂੰ ਪੜ੍ਹੇ ਸੁਣੇ ਉਹ ਆਪਾਂ ਨੂੰ ਮੋੜ ਕੇ ਦੱਸ ਸਕਦਾ ਵੀ ਭਾਈ ਇਹਦੇ 'ਚ ਦੱਸ ਦਿਓ ਵੀ ਇਹ ਨੁਕਸਾਨ ਉਹਦਾ ਹੋਇਆ ਵੀ ਜਿਹਨੇ ਫਾਈਲ ਲਾਈ ਸੀ, ਜਾਂ ਨੁਕਸਾਨ ਉਹਦਾ ਹੋਇਆ ਜਿਹੜਾ ਫ੍ਰੀ 'ਚ ਕੈਨੇਡਾ ਜਾਣ ਦਾ ਸੁਪਨਾ ਦੇਖ ਰਿਹਾ ਸੀ ਤੇ ਹੁਣ 5 ਸਾਲ ਵਾਲੀ ਤਲਵਾਰ ਆ ਜਿਹੜੀ ਉਹ ਲਟਕ ਰਹੀ। ਬਾਈ ਜੀ ਅਗਲੇ ਸਵਾਲ ਤੇ ਇੱਥੇ ਹੀ ਚੱਲਦੇ ਹਾਂ ਕਿ ਸਾਨੂੰ ਅਕਸਰ ਇੱਕ ਗੱਲ ਕਹੀ ਜਾਂਦੀ ਆ
ਬਾਈ ਜੀ ਤੁਸੀਂ ਤਾਂ $3,000 ਚਾਰਜ ਕਰਦੇ ਹੋ ਵਰਕ ਪਰਮਿਟ ਦਾ, ਬਾਈ ਜੀ ਜੀ ਸਦਕੇ ਰਾਜੀ ਖੁਸ਼ੀ ਅਸੀਂ ਕਰ ਕਹਿ ਕੇ ਬਿਲਕੁਲ ਕਰਦੇ ਹਾਂ, ਰਿਟੇਨਰ ਐਗਰੀਮੈਂਟ ਦੇ ਕੇ ਕਰਦੇ ਹਾਂ, ਠੋਕ ਵਜਾ ਜੀ ਕੇ ਕਰਦੇ ਹਾਂ। ਵਿਜ਼ਟਰ ਵੀਜ਼ੇ ਦਾ ਅਸੀਂ $700 ਕਰਦੇ ਹਾਂ, ਠੋਕ ਵਜਾ ਕੇ ਕਰਦੇ ਹਾਂ, ਠੀਕ ਹੈ। ਤੁਹਾਡੀ ਫੀਸ ਤੁਹਾਡੇ ਕਾਰਡ ਤੋਂ ਭਰੀ ਜਾਂਦੀ ਆ, ਇਹ ਵੀ ਅਸੀਂ ਠੋਕ ਵਜਾ ਕੇ ਗੱਲ ਕਰਦੇ ਹਾਂ, ਚਾਹੇ ਉਹ ਸਪਾਊਸ ਵਾਲੇ ਹੋਣ, ਕਈ ਵਾਰ ਉਹਨਾਂ ਦੇ ਕਾਰਡ ਵੀ ਰਿਜੈਕਟ ਹੋ ਜਾਂਦੇ ਆ, ਠੀਕ ਹੈ। ਪਰ ਅਕਸਰ ਗੱਲ ਇਹ ਆ ਜਾਂਦੀ ਆ ਕਿ ਸਾਡੇ ਭੈਣ ਭਰਾ ਕੀ ਕਹਿੰਦੇ ਆ ਕਿ ਫਲਾਨਾ ਮੋਗੇ ਵਾਲਾ, ਜਲੰਧਰ ਵਾਲਾ, ਫਰੀਦਕੋਟ ਵਾਲਾ, ਆ ਕੋਟਕਪੁਰੇ ਵਾਲਾ ਐਂ ਕਹਿੰਦਾ ਜੀ ਵੀ ਤੁਸੀਂ ਪਾਸਪੋਰਟ ਦੇ ਕੇ ਜਾਣਾ, ਪਾਸਪੋਰਟ ਤੋਂ ਅਸੀਂ ਸਾਰਾ ਕੁਝ ਬਣਾ ਲਾਂਗੇ, ਆ ਪਾਸਪੋਰਟ ਵਾਲਾ ਸੱਜਣੀ ਆ। ਤੇ ਸਾਨੂੰ ਬਹੁਤ ਦੁੱਖ ਹੁੰਦਾ, ਇਹ ਅਸੀਂ ਮਜ਼ਾਕ ਨਹੀਂ ਕਿਸੇ ਤਰ੍ਹਾਂ ਦਾ ਬਣਾ ਰਹੇ, ਸਿਰਫ ਅਵੇਅਰਨੈਸ ਆ ਸਾਡੀ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਫ੍ਰੀ ਦੇ ਵਿੱਚ ਤੁਹਾਨੂੰ ਇਹ ਮਿਲ ਸਕਦਾ। ਹੁਣ ਬਾਈ ਜੀ ਜੇ ਇਹ ਬੈਨ ਲੱਗਦਾ ਇਦਾਂ ਦੇ ਕਿਸੇ ਕੇਸ ਦੇ ਉੱਤੇ, ਤੇ ਜੀ ਉਹਦੀ ਜਿਹੜੀ ਸਮੱਸਿਆ ਅੱਗੇ ਜਾ ਕੇ ਕਿੱਥੇ ਜਾ ਕੇ ਖੜੀ ਹੁੰਦੀ ਆ ਕਿ ਇਹਨਾਂ ਦੀ ਵਾਈਫ, ਕਿਉਂਕਿ ਸਪਾਊਸਲ ਓਪਨ ਵਰਕ ਪਰਮਿਟ ਦੀ ਆਪਾਂ ਲਾਈ ਸੀ ਫਾਈਲ, ਕੀ ਅੱਗੇ ਜਾ ਕੇ ਇਹਨਾਂ ਦੀ ਵਾਈਫ PR ਹੋ ਸਕਦੀ ਆ ਜਦੋਂ ਇੱਕ ਬੰਦਾ ਬੈਨ ਹੋ ਜਾਂਦਾ, ਉਹ ਵੀ ਦੱਸ ਦਿਓ ਜੀ। ਸੋ ਇਹਦੇ 'ਚ ਇਹ ਆ ਜੀ ਵੀ ਚਲੋ ਜੇ ਹੁਣ ਮਤਲਬ ਇਹਦੇ 'ਤੇ ਕੱਲ੍ਹ ਨੂੰ ਬੈਨ ਲੱਗਦਾ ਆ ਤਾਂ ਇਹਨਾਂ ਦਾ ਜਿਹੜਾ ਸਪਾਊਸ ਆ ਉਹ ਵੀ 5 ਸਾਲ ਕੋਈ ਵੀ PR ਦੀ ਫਾਈਲ ਆ ਜਿਹੜੀ ਉਹ ਨਹੀਂ ਲਾ ਸਕਦੇ। ਹੁਣ ਇਹਦਾ ਆਪਾਂ ਇੱਕ ਮਤਲਬ ਲੋਕ ਨਾ ਪੈਸੇ ਬਹੁਤ ਗਿਣਦੇ ਨੇ ਵੀ ਤੁਹਾਨੂੰ 3,000 ਨਹੀਂ ਦੇਣਾ, ਤੁਹਾਨੂੰ 2,600 ਨਹੀਂ ਦੇਣਾ, ਤਾਂ ਆਪਾਂ ਇਹਦਾ ਇੱਕ ਮੋਟਾ ਜਿਹਾ ਹੁਣ ਸਿਨੈਰੀਓ ਦੱਸਦੇ ਹਾਂ ਇਸ ਕੇਸ ਦਾ। ਚਲੋ ਇਹ ਜਿਹੜਾ ਬੈਨ ਦਾ ਹੁਣ ਜਿਹੜਾ ਆਪਾਂ ਇਹਦੇ 'ਤੇ ਕੰਮ ਕਰਾਂਗੇ ਉਹ ਤਾਂ ਜੋ ਅਗਲੇ ਦਾ ਐਕਸਟਰਾ ਲੱਗਣਾ ਉਹ ਲੱਗਣਾ ਹੀ ਆ, ਪਰ ਹੁਣ ਤੁਸੀਂ ਇਹ ਦੇਖੋ ਵੀ ਇਹ 5 ਸਾਲ ਦਾ ਬੈਨ ਜੇ ਲੱਗ ਜਾਂਦਾ ਤਾਂ ਇਹਨੂੰ ਹਟਾਉਣ ਵਾਸਤੇ ਆਪਾਂ ਨੂੰ JR ਕਰਨਾ ਪਊਗਾ, ਆਪਾਂ ਵਕੀਲ ਦੇ ਥਰੂ ਮਤਲਬ ਲੈ ਕੇ ਜਾਵਾਂਗੇ ਪਹਿਲਾਂ ਇਹ ਕੇਸ, ਅਤੇ JR ਦੇ ਵਿੱਚ ਜਿਹੜੇ ਬੈਨ ਦੇ ਵਿੱਚ ਸਾਰੇ ਸਬੂਤ ਹੀ ਪਏ ਆ ਵੀ ਬੰਦੇ ਨੇ ਇਹ ਚੀਜ਼ ਦੇਣੀ ਸੀ ਤੇ ਪੈਸੇ ਨਹੀਂ ਦਿੱਤੇ ਸਰਕਾਰ ਦੇ, ਤੇ ਜਦੋਂ ਸਾਰੇ ਸਬੂਤ ਹੀ ਪਏ ਆ ਤਾਂ JR ਦੇ ਵਿੱਚ ਵੀ ਇਹਦੇ ਚ ਮਤਲਬ ਕਹਿ ਲਓ ਵੀ ਆਪਣੇ ਕੋਲ ਪੋਸੀਬਿਲਟੀ ਆ ਜਿਹੜੀ ਉਹ ਘੱਟ ਜਾਂਦੀ ਆ ਵੀ ਪੋਜ਼ਿਟਿਵ ਆਊਗਾ। ਪਰ ਚਲੋ ਆਪਾਂ ਕੋਸ਼ਿਸ਼ ਤਾਂ ਕਰਾਂਗੇ। ਹੁਣ ਜਦੋਂ ਇਹ ਜੇ ਮੰਨ ਲਓ ਇਹ ਕੱਲ ਨੂੰ ਆਪਾਂ ਨੂੰ ਬੈਨ ਲੱਗ ਗਿਆ ਤੇ JR ਤੇ ਲੈ ਕੇ ਜਾਣਾ ਪਿਆ, ਤਾਂ JR ਦੀ ਜਿਹੜੀ ਫੀਸ ਆ ਜੀ ਉਹ ਡਿਪੈਂਡਿੰਗ ਔਨ ਦਾ ਕੇਸ ਤੁਹਾਨੂੰ 5,000 ਤੋਂ $10,000 ਪੈ ਸਕਦੀ ਆ। ਸੋ ਪਹਿਲੀ ਗੱਲ ਤਾਂ ਇਹ ਹੋ ਗਈ ਵੀ ਤੁਸੀਂ ਮੰਨ ਕੇ ਚੱਲੋ ਵੀ ਸਸਤੇ ਤੋਂ ਸਸਤਾ ਵਕੀਲ ਵੀ $5,000 ਦੇ ਵਿੱਚ ਉੱਥੇ ਤੱਕ ਗੱਲ ਜਾਊਗੀ। ਸੋ 5,000 ਉੱਥੇ ਹੋ ਗਿਆ ਜੀ। ਹੁਣ ਉਹ ਤੋਂ ਅਗਲੀ ਜਿਹੜੀ ਆਪਾਂ ਗੱਲ ਕਰਦੇ ਹਾਂ ਮਤਲਬ ਜੇ ਫੇਰ ਵੀ ਬੈਨ ਨਹੀਂ ਹਟਦਾ ਤਾਂ ਹੁਣ ਇਹਦੇ 'ਚ ਇਹ ਆ ਵੀ ਸਪਾਊਸ ਨੂੰ 5 ਸਾਲ ਵਰਕ ਪਰਮਿਟ ਨਹੀਂ ਮਿਲਣਾ, ਸਪਾਊਸ ਨੂੰ ਮਤਲਬ 5 ਸਾਲ PR ਨਹੀਂ ਮਿਲਦੀ। ਹੁਣ ਵਰਕ ਪਰਮਿਟ ਆ ਜਿਹੜਾ ਉਹ ਤਾਂ 2-3 ਸਾਲਾਂ ਦੇ ਵਿੱਚ ਖਤਮ ਹੋ ਜਾਣਾ, ਉਹ ਤੋਂ ਬਾਅਦ ਉਹਨੂੰ ਕਰਨਾ ਕੀ ਪੈਣਾ, ਉਹਨੂੰ ਜਾਣਾ ਪੈਣਾ LMIA 'ਤੇ। ਹੁਣ LMIA ਦਾ ਕਹਿ ਲਓ ਵੀ ਜੇ ਕੋਈ ਮਤਲਬ ਸਹੀ ਤਰੀਕੇ LMIA ਮਿਲ ਗਈ ਚਲੋ ਉਹ ਵੀ ਠੀਕ ਆ, ਪਰ ਜੋ ਇੱਕ ਸਨੈਰੀਓ ਚੱਲਦਾ ਉਹ ਸਭ ਨੂੰ ਪਤਾ ਵੀ ਸਰਕਾਰ ਦੀਆਂ ਅੱਖਾਂ ਥੱਲੇ ਜੋ ਗੋਰਖ ਧੰਦਾ ਹੁੰਦਾ, ਜੇ ਹੁਣ ਉੱਧਰ ਜਾਣਾ ਪਿਆ ਤਾਂ ਫੇਰ ਉਹ ਪੈਸੇ ਕਿੰਨੇ ਲੱਗਦੇ ਨੇ ਉਹ ਵੀ ਪਤਾ। ਸੋ ਮੁੱਕਦੀ ਗੱਲ ਇਹ ਆ ਜੇ ਇਹ ਬੈਨ ਲੱਗ ਜਾਂਦਾ ਇਹਨਾਂ ਨੂੰ ਇਹੀ PR ਆ ਜਿਹੜੀ ਜਿਹੜਾ ਉਹ ਫ੍ਰੀ 'ਚ ਸਿਰਫ ਪਾਸਪੋਰਟ ਫੜਾਇਆ ਹੋਇਆ, ਇਹਨਾਂ ਨੂੰ ਤਾਂ ਇਹ ਕਿਹਾ ਸੀ ਵੀ ਲੱਗਿਆ ਵੀ ਹੈ ਨਹੀਂ ਤੁਹਾਡਾ, ਉਹ ਫ੍ਰੀ 'ਚ ਪਾਸਪੋਰਟ ਫੜਾਇਆ ਹੋਇਆ ਇਹਨਾਂ ਨੂੰ $50,000-$55,000 'ਚ ਜਾ ਕੇ ਨਿਬੜਨਾ। ਹੁਣ ਪੈਸੇ ਤੁਸੀਂ ਕੈਲਕੂਲੇਟ ਕਰ ਲਓ ਵੀ ਪਾਸਪੋਰਟ ਫੜਾਇਆ ਚੰਗਾ ਸੀ ਜਾਂ ਕਿਸੇ ਨੂੰ ਪਹਿਲਾਂ 3,000 ਦਿੱਤਾ ਚੰਗਾ ਸੀ। ਬਾਈ ਜੀ ਇੱਥੇ ਇੱਕ ਹੋਰ ਆਪਾਂ ਅਗਲੀ ਗੱਲ ਤੇ ਪਹੁੰਚਦੇ ਹਾਂ ਕਿ ਹਮੇਸ਼ਾ ਨਾ ਜਦੋਂ ਮੈਨੂੰ ਕਾਲਸ ਆਉਂਦੀਆਂ ਜਾਂ ਆਪਣੇ ਆਫਿਸ ਕਾਲਸ ਆਉਂਦੀਆਂ ਤਾਂ ਸਾਨੂੰ ਇਹ ਗੱਲ ਪੁੱਛੀ ਜਾਂਦੀ, ਬਾਈ ਜੀ ਤੁਸੀਂ 3,000 ਕਿਸ ਚੀਜ਼ ਦਾ ਲੈ ਰਹੇ ਹੋ, ਬਾਈ ਜੀ ਤੁਹਾਡੇ ਕੋਲੇ ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਆ ਜਿਹੜਾ ਤੁਸੀਂ ਕਹਿ ਦਿੰਦੇ ਕਿ ਸਾਡੀਆਂ ਰਿਫਿਊਜ਼ਲ ਨਹੀਂ ਆ ਜਾਂ ਕੁਛ ਵੀ ਨਹੀਂ ਆ। ਸਾਡੇ ਉਹ 2 ਸੱਜਣ, ਇੱਕ ਆਹ ਤੇ ਇੱਕ ਉਹ ਹੈਗਾ ਜਾਣੀ ਕਿ ਅੰਮ੍ਰਿਤਸਰ ਏਰੀਏ ਤੋਂ ਆ, ਥੱਲੇ ਲਿਖ ਵੀ ਦਊਗਾ ਨਾਮ ਆਪਦਾ ਜੇ ਉਹ ਇਹ ਵੀਡੀਓ ਨੂੰ ਦੇਖੂਗਾ, ਤੇ ਸਾਡੇ ਕੋਲੇ ਪ੍ਰੂਫ ਵੀ ਪਏ ਆ। ਅੱਗੇ ਜਾ ਕੇ ਅਸੀਂ ਉਹਦਾ ਬੈਨ ਖਤਮ ਹੋ ਕੇ ਜਦੋਂ ਹੋਣਾ ਅੱਗੇ ਜਾ ਕੇ ਉਹਦੀ ਐਪਲੀਕੇਸ਼ਨ ਕਰਨੀ ਆ, ਸਾਰਾ ਕੁਛ ਕਰਨਾ, ਠੀਕ ਹੈ। ਉਹ ਬੰਦੇ ਸਾਡੇ ਨਾਲ ਅੱਜ ਵੀ ਐਸੋਸੀਏਟ ਆ, ਉਹ ਸਿਰਫ ਇਸ ਕਰਕੇ ਜੁੜੇ ਆ ਸਾਡੇ ਨਾਲ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਕੰਸਲਟੈਂਟ ਨੇ ਜਿਨ੍ਹਾਂ ਤੋਂ ਅਸੀਂ ਕੰਮ ਕਰਾ ਰਹੇ ਹਾਂ ਉਹ ਆਥੋਰਾਈਜ਼ ਨੇ, ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ, ਪੈਸੇ ਉਹਨਾਂ ਨੇ ਲਏ ਆ। ਅਸੀਂ ਕਹਿੰਦੇ ਹਾਂ ਵੀ ਉਹਨਾਂ ਨੇ 2,500-2,500 ਸਾਨੂੰ ਦਿੱਤਾ, ਸਾਨੂੰ ਉਹਦੇ ਵਿੱਚ ਦੱਸਦਿਆਂ ਕੋਈ ਸ਼ਰਮ ਨਹੀਂ ਆਉਂਦੀ ਕਿਉਂਕਿ ਸਾਡਾ ਰਿਟੇਨਰ ਥਰੂ ਸਾਰੀਆਂ ਚੀਜ਼ਾਂ ਜਾਂਦੀਆਂ ਨੇ। ਪਰ ਬਾਈ ਜੀ ਇੱਥੇ ਇੱਕ ਚੀਜ਼ ਹੋਰ ਦੱਸੋ ਕਿ ਜਦੋਂ ਫ੍ਰੀ ਦਾ ਨਾਂ ਸੁਣਦੇ ਆ ਹਰੇਕ ਬੰਦੇ ਦੀਆਂ ਅੱਖਾਂ ਖੜੀਆਂ ਹੋ ਜਾਂਦੀਆਂ। ਫ੍ਰੀ ਦੇ ਵਿੱਚ IRCC ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਇਸ਼ਤਿਹਾਰ, ਦੂਜੀਆਂ ਚੀਜ਼ਾਂ। ਇੱਕ ਬਾਈ ਜੀ ਹੋਰ ਕਹਿੰਦੇ ਵੀ IRCC ਹੁਣ ਟਰੈਕ ਕਰਦੀ ਆ ਵੀ ਤੁਹਾਡੀ ਫਾਈਲ ਕੌਣ ਲਾ ਰਿਹਾ, ਇਹ ਕਿੱਦਾਂ ਦਾ ਸਬੱਬ ਬਣ ਗਿਆ ਵੀ ਹੁਣ ਉਹ ਡਿਟੇਲ ਥੱਲੇ ਲਿਖੀ ਆਉਂਦੀ ਹੈ ਜਾਂ ਕਿੱਦਾਂ ਹੁੰਦਾ ਸਾਰਾ ਕੁਛ, ਮਾੜਾ ਜਿਹਾ ਉਹ ਦੱਸ ਦਿਓ। ਸੋ ਇਹਦੇ ਦੇਖੋ ਆਪਾਂ ਇਹ ਚੀਜ਼ ਨੂੰ ਬਹੁਤ ਟਾਈਮ ਦੇ ਕਹਿੰਦੇ ਆ ਰਹੇ ਹਾਂ ਵੀ ਫਾਈਲਾਂ ਤੁਹਾਡੀਆਂ ਟਰੈਕ ਹੁੰਦੀਆਂ ਨੇ ਤੇ IRCC ਦੇ ਜਿਹੜੇ ਨਵੇਂ ਸਿਸਟਮ ਨੇ ਉਹ ਟਰੈਕ ਕਰਦੀ ਆ ਵੀ ਫਾਈਲ ਆ ਜਿਹੜੀ ਉਹ ਲੱਗ ਕਿੱਥੋਂ ਰਹੀ ਆ, ਕੌਣ ਬੰਦਾ ਲਾ ਰਿਹਾ।
ਜਿੰਨੇ ਕੰਸਲਟੈਂਟ ਨੇ ਉਹ ਬਕਾਇਦਾ ਬਾਏ ਨੇਮ ਹੁੰਦੇ ਨੇ, ਜਿਹੜੇ ਕੰਸਲਟੈਂਟ ਨਹੀਂ ਹੈਗੇ ਉਹਨਾਂ ਦੀ ਵੀ ਉਹ ਕਹਿ ਲਓ ਵੀ ਦਰਜਾਬੰਦੀ ਕਰਦੇ ਨੇ, ਗਰੁੱਪਿੰਗ ਕਰਦੇ ਨੇ ਵੀ ਇਹ ਫਾਈਲ ਕਿੱਥੋਂ ਲੱਗ ਰਹੀ ਆ। ਉਹਦੇ ਜਿਹੜੇ ਸਬੂਤ ਨੇ ਆਪਣੇ ਇੱਥੋਂ ਇੱਕ ਬਹੁਤ ਸਿਆਣੇ ਵਕੀਲ ਹੈਗੇ ਸਟੀਵਨ ਮਿਊਰੰਸ, ਉਹ ਵੀ ਦੇ ਚੁੱਕੇ ਨੇ ਕਿ ਹਾਂ ਟਰੈਕਿੰਗ ਹੁੰਦੀ ਆ। ਆਪਣੇ ਇੱਕ ਹੋਰ ਵਕੀਲ ਹੈਗੇ ਨੇ ਬੀਸੀ ਤੋਂ ਵਿਲਤਾਓ, ਉਹ ਵੀ ਦੇ ਚੁੱਕੇ ਨੇ ਵੀ ਹਾਂ ਟਰੈਕਿੰਗ ਹੁੰਦੀ ਆ। ਤੇ ਆਪਾਂ ਜਦੋਂ ਨੋਟਸ ਮੰਗਾਉਂਦੇ ਆ ਉਹਨਾਂ ਦੇ ਵਿੱਚੋਂ ਵੀ ਲਿਖਿਆ ਹੁੰਦਾ ਹੈ ਕਿ ਹਾਂ ਟਰੈਕਿੰਗ ਹੁੰਦੀ ਆ। ਸੋ ਇਹ ਨਾ ਸਮਝੋ ਵੀ IRCC ਨੂੰ ਪਤਾ ਨਹੀਂ ਹੈਗਾ ਵੀ ਤੁਹਾਡੀ ਫਾਈਲ ਕਿੱਥੇ ਲੱਗ ਰਹੀ ਹੈ। ਇਹ ਵੀ ਨਾ ਸਮਝੋ ਵੀ IRCC ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੇ ਇੱਕ ਕੁਛ ਕੰਸਲਟੈਂਟਾਂ ਨੇ ਉੱਥੇ ਹੋਰ ਗੋਰਖ ਧੰਦਾ ਚਲਾਇਆ ਵੀ ਅਸੀਂ ਤਾਂ ਜੀ 5376 ਸਾਈਨ ਕਰਾਉਂਦੇ ਹਾਂ ਪਰ ਅਨਕੰਪਨਸੇਟਡ ਲੈ ਕਹਿ ਕੇ ਕਰਾ ਦਿੰਦੇ ਹਾਂ। ਸੋ ਮੋਗੇ ਵਾਲਿਓ ਸਭ ਪਤਾ ਵੀ ਅਨਕੰਪਨਸੇਟਡ ਦੇ ਵਿੱਚ ਕਿੰਨੀ ਕੁ ਫਾਈਲ ਲੱਗਦੀ ਹੁੰਦੀ ਆ ਤੇ ਉਹਨਾਂ ਨੂੰ ਤੁਹਾਡੀ ਇਕੱਲੀ ਇਕੱਲੀ ਕਰਤੂਤ ਦਾ ਪਤਾ। ਹਾਂ ਕਸਰ ਕਿੱਥੇ ਆ? ਕਸਰ ਸਿਰਫ ਇੱਥੇ ਆ ਵੀ ਉਹਨਾਂ ਕੋਲੇ ਫਿਲਹਾਲ ਉਸ ਲੈਵਲ ਦਾ ਰਿਸੋਰਸ ਹੈ ਨਹੀਂ, ਪਰ ਉਹ ਉਹਨੂੰ ਬਦਲ ਕਿਸ ਚੀਜ਼ ਨਾਲ ਰਹੇ ਨੇ, ਔਰ ਬਦਲ ਰਹੇ ਨੇ AI ਨਾਲ, ਆਰਟੀਫਿਸ਼ਲ ਇੰਟੈਲੀਜੈਂਸ ਨਾਲ। ਸੋ ਜਿਹੜੀ ਟਰੈਕਿੰਗ ਆ ਇਹ ਉਦੋਂ ਤੋਂ ਹੋਣੀ ਸ਼ੁਰੂ ਹੋਈ ਆ ਜਦੋਂ ਤੋਂ Chinook 3 ਆਇਆ। ਹੁਣ Chinook 3 ਦਾ ਅਗਲਾ ਵਰਜ਼ਨ ਜਿਹੜਾ ਆ ਰਿਹਾ ਹੈ ਉਹ ਇਹਦੀ ਹੋਰ ਗਰੁੱਪਿੰਗ ਕਰਿਆ ਕਰੂਗਾ, ਤੇ ਉਹਦੇ ਵਿੱਚ ਇਹ ਆ ਵੀ ਬੰਦਿਆਂ ਨੂੰ ਔਖਾ ਸੀ ਵੀ ਹਾਂ ਇੰਨੇ ਬੰਦਿਆਂ ਨੂੰ ਉਹ ਕਹਿੰਦੇ ਵੀ ਹਾਂ ਫਲਾਣੇ ਦੀ ਫਾਈਲ ਆ, ਜਦੋਂ ਫਾਈਲ ਹੀ ਮਹੀਨੇ 'ਚ 1.5 ਲੱਖ ਲੱਗ ਰਹੀ ਆ ਤਾਂ ਕਿਹਨੂੰ ਕਿਹਨੂੰ ਕਹਿੰਦੇ? ਪਰ ਕੰਪਿਊਟਰ ਨੂੰ ਤਾਂ ਨਹੀਂ ਨਾ ਔਖਾ, ਕੰਪਿਊਟਰ ਨੂੰ ਤਾਂ ਨਹੀਂ ਨਾ ਔਖਾ ਵੀ ਲੱਭਣਾ ਵੀ ਹਾਂ ਇਹ ਫਲਾਣਾ ਬੰਦਾ ਤੇ ਇੱਕ ਚਿੱਠੀ ਕੱਢਣੀ ਵੀ ਹਾਂ ਜੀ ਦੱਸੋ ਵੀ ਇਹ ਤੁਹਾਡਾ ਏਜੰਟ ਆ ਜਿਹੜਾ ਆਥੋਰਾਈਜ਼ਡ ਹੈਗਾ ਜਾਂ ਨਹੀਂ ਹੈਗਾ। ਸੋ ਆਪਾਂ ਜਦੋਂ ਤੋਂ ਇੱਥੇ ਵੀਡੀਓ ਪਾਉਣ ਲੱਗੇ ਹਾਂ ਕੁਛ ਗੱਲਾਂ ਆਪਾਂ 2021 ਦੇ ਵਿੱਚ ਕਹੀਆਂ ਸੀ, ਕੁਛ 22 ਦੇ ਵਿੱਚ ਕਹੀਆਂ ਸੀ, ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਥੋੜ੍ਹਾ ਜਿਹਾ ਬੈਕ ਦੇ ਵਿੱਚ ਜਾ ਕੇ ਦੇਖਿਓ ਵੀ ਜੋ ਆਪਾਂ 21 ਦੇ ਵਿੱਚ ਕਹੀਆਂ ਸੀ ਉਹਨਾਂ 'ਚੋਂ 22 ਦੇ ਵਿੱਚ ਕੀ ਹੋਇਆ ਅਤੇ ਜੋ 22 ਦੇ ਵਿੱਚ ਕਹੀਆਂ ਸੀ ਉਹਨਾਂ ਦੇ ਵਿੱਚੋਂ ਕੀ ਹੋ ਰਿਹਾ, ਅਤੇ ਇਹ ਗੱਲ ਅੱਜ 23 ਦੇ ਵਿੱਚ ਕਹਿ ਰਹੇ ਹਾਂ। ਕੋਈ ਨਹੀਂ, ਰੁਕੋ ਥੋੜ੍ਹਾ ਜਿਹਾ ਟਾਈਮ ਖੜੋ। ਉਹ ਵੀ ਆ ਗਏ ਜਿਹੜੇ ਆਪਾਂ ਕਹਿੰਦੇ ਸੀ ਵੀ ਔਫਰ ਲੈਟਰ ਨਾ ਹਰੇਕ ਕੋਲੋਂ ਜਾ ਕੇ ਲਿਆ ਕਰੋ। ਕੁੜੀ ਦੀ 29 ਤਰੀਕ ਨੂੰ CBSA ਨੇ ਫਲਾਈਟ ਕਰਾ ਕੇ ਦਿੱਤੀ ਸੀ ਕਰਮਪ੍ਰੀਤ ਕੌਰ ਦੀ, ਅਤੇ 29 ਤਰੀਕ ਨੂੰ ਉਹਦੀ ਫਲਾਈਟ ਸੀ ਫਾਈਨਲ ਵੀ ਭਾਈ ਹੁਣ ਸਾਰਾ ਕੁਛ ਤੇਰਾ ਡਨ ਹੋ ਗਿਆ, ਅਤੇ ਜਿਹੜੇ ਉਹ 'ਚ ਹੋਰ ਅਜੇ ਲਟਕ ਰਹੇ ਨੇ ਕੇਸ ਹਾਲ ਉਹਨਾਂ ਦਾ ਵੀ ਇਹੀ ਹੋਣਾ। ਆਪਾਂ ਦੇਖੋ ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈਗੀ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨਾਲ ਇਹ ਹੋਵੇ, ਲੋਕ ਪੈਸੇ ਲੈ ਕੇ ਆਏ ਨੇ ਠੀਕ ਆ, ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਪਰ ਗੱਲ ਆਪਾਂ ਦੱਸਣੀ ਆ ਲੀਗਲ ਗੱਲ ਇਹ ਹੁੰਦੀ ਆ ਵੀ ਫੈਡਰਲ ਕੋਰਟ 'ਚ ਜਿਹੜੇ ਕੇਸ ਦਾ ਇੱਕ ਵਾਰੀ ਫੈਸਲਾ ਜਿਹੜੇ ਪਾਸੇ ਨੂੰ ਡਿੱਗ ਪਏ ਉਹ ਕੇਸ ਪ੍ਰੈਸੀਡੈਂਟ ਬਣ ਜਾਂਦਾ, ਉਹ ਕੇਸ ਲਾਅ ਬਣ ਜਾਂਦਾ। ਤੇ ਜੇ ਹੁਣ ਕਰਮਪ੍ਰੀਤ ਕੌਰ ਦਾ ਕੇਸ ਲਾਅ ਬਣਿਆ ਤਾਂ ਹਰੇਕ 'ਤੇ ਇਹ ਲਾਗੂ ਹੋਊਗਾ। ਕੱਲ੍ਹ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ ਮੇਰੀ ਫਲਾਣੇ ਏਜੰਟ ਨੇ ਫਾਈਲ ਲਾਤੀ, ਮੇਰੀ ਧਮਕੇ ਨੇ ਲਾਤੀ, ਉਦੋਂ ਤੁਸੀਂ ਹੀ ਸੀ ਜਿਨ੍ਹਾਂ ਨੇ ਇਹ ਝੂਠ ਬੋਲਿਆ ਸੀ ਵੀ ਹਾਂ ਤੁਹਾਡੀ ਫਾਈਲ GCK ਤੋਂ ਲੱਗੀ ਆ ਅਤੇ ਤੁਸੀਂ ਆਪ ਲਾਈ ਆ। ਹਾਂ ਜਿੱਥੇ ਏਜੰਟ ਨੇ ਲੱਗੀ ਹੁੰਦੀ ਆ ਸਾਡੀ ਫਾਈਲ ਲੱਗੀ ਦਾ, ਤੁਸੀਂ ਜਿੱਥੋਂ ਮਰਜ਼ੀ ਏਟਪ ਨੋਟ ਕਢਾ ਲਓ, ਜਿੱਥੇ ਮਰਜ਼ੀ ਕੋਰਟ 'ਚ ਲੈ ਜਾਓ, ਬਕਾਇਦਾ ਮੇਰਾ ਨਾਮ ਲਿਖਿਆ ਆਊਗਾ ਵੀ ਹਾਂ ਇਸ ਬੰਦੇ ਨੇ ਫਾਈਲ ਲਾਈ ਆ। ਉੱਥੇ ਜਾ ਕੇ ਜੇ ਕਦੇ ਸਾਡੀ ਗਲਤੀ 1% ਹੁੰਦੀ ਵੀ ਆ, ਅੱਜ ਤੱਕ ਤਾਂ ਹੋਈ ਨਹੀਂ, ਪਰ ਅਸੀਂ ਬਕਾਇਦਾ ਐਫੀਡੈਵਿਟ ਦੇ ਸਕਦੇ ਹਾਂ ਵੀ ਭਾਈ ਹਾਂ ਫਾਈਲ ਸਾਥੋਂ ਲੱਗੀ ਆ, ਸਾਡੇ ਤੋਂ ਗਲਤੀ ਹੋ ਗਈ, ਸਟੂਡੈਂਟ ਦਾ ਕੋਈ ਕਸੂਰ ਨਹੀਂ। ਜੇ ਕੋਈ ਪੰਜਾਬ ਵਾਲਾ ਏਜੰਟ ਕਹਿੰਦੇ ਵੀ ਮੈਂ ਆ ਕੇ ਨਾਲ ਖੜੂੰਗਾ ਤਾਂ ਆਪਾਂ ਕੰਮ ਛੱਡ ਦਿੰਦੇ ਹਾਂ, ਹੋਰ ਤਾਂ ਕੁਛ ਆਪਾਂ ਕਰ ਨਹੀਂ ਸਕਦੇ ਇਹਦੇ ਵਿੱਚ। ਬਾਈ ਜੀ ਅਗਲਾ ਸਵਾਲ ਇੱਥੇ ਇੱਕ ਹੋਰ ਆ ਜਾਂਦਾ ਕਿ ਕਹਿੰਦੇ ਵੀ ਜਿਹੜੇ ਬੰਦਿਆਂ ਨੇ ਫਰੋਡ ਕੀਤਾ ਉਹਨਾਂ ਨੂੰ ਕੈਨੇਡਾ ਸਰਕਾਰ ਬੁਲਾ ਰਹੀ ਆ ਪੁਲਿਸ ਦੇ ਰਾਹੀਂ, ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ, ਇਹਦਾ ਤਾਂ ਇਹ ਮਤਲਬ ਹੋ ਗਿਆ ਵੀ ਹੁਣ ਗਲ 'ਚ ਗੂਠਾ ਦੇਣਾ ਥੋੜਾ ਜਿਹਾ ਸੌਖਾ ਨਹੀਂ ਹੋ ਗਿਆ ਸਰਕਾਰ ਕਰ ਰਹੀ ਜੀ? ਸੋ ਹੁਣ ਬੇਸਿਕਲੀ ਕੀ ਆ ਵੀ ਬ੍ਰਜੇਸ਼ ਮਿਸ਼ਰੇ ਤੇ ਜਿਹੜਾ ਉਹਦਾ ਕੋਰਟ ਨੇ ਅਲਾਊਡ ਕਰਤਾ ਸੀ ਵੀ ਹਾਂ ਉਹਦੀ ਗਵਾਹੀ ਪਵਾਓ। ਸੋ ਦੇਖੋ ਉਹ ਕਹਿ ਲਓ ਵੀ ਇਹ ਜਿਹੜੀਆਂ ਸਰਕਾਰਾਂ ਨੇ ਸਪੈਸ਼ਲੀ ਵੈਸਟ ਦੀਆਂ ਸਰਕਾਰਾਂ ਨੇ ਇਹ ਕਦੇ ਵੀ ਸਿੱਧਾ ਠਾ ਡੰਡਾ ਨਹੀਂ ਕਿਸੇ ਦੇ ਸਿਰ 'ਚ ਮਾਰਦੀਆਂ। ਇਹ ਕਹਿੰਦੇ ਵੀ ਉਹ ਜਿਵੇਂ ਉਹ ਇੱਕ ਪੁਰਾਣਾ ਮੁਹਾਵਰਾ ਹੁੰਦਾ ਸੀ ਵੀ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਇਹਨਾਂ ਦੀ ਲਾਠੀ ਉਵੇਂ ਦੀ ਆ, ਇਹ ਚੁੱਪ ਕਰਕੇ ਜੇ ਪੈਰਾਂ ਥੱਲੋਂ ਜ਼ਮੀਨ ਖਿੱਚ ਲੈਂਦੇ ਨੇ ਵੀ ਚੱਕ ਕੰਮ ਤਾਂ ਹੋ ਗਿਆ, ਉਦੋਂ ਹੀ ਪਤਾ ਲੱਗਦਾ ਜਦੋਂ ਚਿੱਠੀ ਆਉਂਦੀ ਆ। ਸੋ ਉਹ ਚਿੱਠੀਆਂ ਨੇ ਜਿਹੜੀਆਂ ਮਤਲਬ ਉਹ ਇਸ ਲੈਵਲ ਤੱਕ ਹੁਣ ਪਿੱਛੇ ਜੇ ਜਿਹੜੀ ਇੰਡੀਅਨ ਕਾਉਂਸਲੇਟ ਨੇ ਵੀ ਮੀਟਿੰਗ ਕੀਤੀ ਆ, CBSA ਤੇ ਇੰਡੀਅਨ ਕਾਉਂਸਲੇਟ ਨੇ ਇੱਕ ਸਾਂਝਾ ਪੈਨਲ ਬਣਾਇਆ। ਸੋ ਉਹ ਗੱਲਾਂ ਅੰਦਰ ਖਾਤੇ ਸਾਰਾ ਕੁਛ ਚੱਲ ਰਿਹਾ, ਇਹਨਾਂ ਨੂੰ ਸਭ ਕੁਛ ਪਤਾ ਕੀ ਹੋ ਰਿਹਾ। ਹਾਂ ਬਸ ਜਿੱਥੇ ਰਿਸੋਰਸਿਸ ਦੀ ਗੱਲ ਸੀ, ਪਰ ਹੁਣ ਇਹਦੇ 'ਚ ਦੇਖੋ ਦੋ ਗੱਲਾਂ ਹੁੰਦੀਆਂ ਨੇ। ਇੱਕ ਸਰਕਾਰਾਂ ਜਿਹੜੀਆਂ ਕਿਤੇ ਦੀਆਂ ਵੀ ਹੁੰਦੀਆਂ ਨੇ ਨਾ, ਸਰਕਾਰਾਂ ਕਦੇ ਵੀ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਸਾਡੇ ਰਾਜ ਦੇ ਵਿੱਚ ਕੁਛ ਇਹੋ ਜਿਹਾ ਹੋਵੇ ਵੀ ਜਿਹਦੀ ਸਾਡੀ ਵੱਡੇ ਪੱਧਰ 'ਤੇ ਬਦਨਾਮੀ ਹੋਵੇ। ਔਰ ਤੁਹਾਨੂੰ ਕੀ ਲੱਗਦਾ ਜਦੋਂ 700 ਬੰਦਿਆਂ ਵਾਲੀ ਖਬਰ ਛਪਦੀ ਹੈ ਤਾਂ
ਉਹਦੇ 'ਚ ਟਰੂਡੋ ਸਰਕਾਰ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਇੰਟਰਨੈਸ਼ਨਲ ਲੈਵਲ 'ਤੇ ਖਬਰ ਛਪ ਰਹੀ ਆ ਵੀ ਕੈਨੇਡਾ ਦੇ ਵਿੱਚ ਆਹ ਕੁਛ ਹੋ ਗਿਆ, ਤਾਂ ਉਦੋਂ ਇਹਨਾਂ ਦੀ ਮਜਬੂਰੀ ਬਣ ਜਾਂਦੀ ਆ ਉਹ ਕਰਕੇ ਦਿਖਾਉਣਾ ਵੀ ਹਾਂ ਆਹ ਕੁਛ ਹੋਇਆ ਸੀ, ਉਹਦਾ ਅਸੀਂ ਹੱਲ ਆਹ ਕੱਢ ਕੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਦੋਂ ਤੱਕ ਉਹ ਅੰਦਰ ਖਾਤੇ ਰਹਿੰਦਾ ਸਰਕਾਰਾਂ ਕਹਿੰਦੀਆਂ ਵੀ ਠੀਕ ਆ ਕਰੀ ਜਾਣ ਦਿਓ, ਆਪਾਂ ਨੂੰ ਕੀ ਫਰਕ ਪੈਂਦਾ, ਲੇਬਰ ਚਾਹੀਦੀ ਆ ਰਹੀ ਆ। ਪਰ ਹੁਣ ਜਦੋਂ ਉਹ ਚੀਜ਼ ਇਸ ਲੈਵਲ ਤੇ ਵਗ ਜਾਂਦੀ ਹੈ ਨਾ, ਤਾਂ ਇਹਨਾਂ ਦੀ ਮਜਬੂਰੀ ਬਣ ਜਾਂਦੀ ਆ ਉਸ ਚੀਜ਼ ਨੂੰ ਐਡਰੈਸ ਕਰਨਾ। ਤੇ ਉਸ ਚੀਜ਼ ਨੂੰ ਐਡਰੈਸ ਕਰਨ ਵਾਸਤੇ ਮਤਲਬ ਆਪਾਂ ਹੁਣ ਤਾਂ ਬਿਆਨਾਂ 'ਚ ਹੀ ਸੁਣ ਲਿਆ, ਮਤਲਬ ਬਹੁਤ ਧਾਰੀ ਜਿਹੜੇ ਓਨਰੇਬਲ ਕਹਿ ਲਓ ਵੀ ਆਪਣੇ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਇਸ ਇੱਥੋਂ ਤੱਕ ਗੱਲ ਕਹੀ ਆ ਵੀ ਅਸੀਂ ਕਾਲਜਿਸ ਨਾਲ ਪ੍ਰੋਵਿੰਸਿਸ ਨਾਲ ਗੱਲ ਕਰਾਂਗੇ ਵੀ ਉਹ ਕਾਲਜਿਸ ਨੂੰ ਰੈਗੂਲੇਟ ਕਰਨ ਵੀ ਇਹ ਤੁਸੀਂ ਕਿਹਨੂੰ ਕਿਹਨੂੰ ਆਫਰ ਲੈਟਰ ਦੇਣ ਦੇ, ਜਿਹੜੇ ਅਧਿਕਾਰ ਨੇ ਉਹ ਫੜਾ ਰੱਖੇ ਆ ਅਨਆਥੋਰਾਈਜ਼ਡ ਬੰਦਿਆਂ ਨੂੰ। ਸੋ ਇਹ ਹੋਣਾ ਹੀ ਹੋਣਾ ਜੀ, ਇਹ ਹੋਣਾ ਹੀ ਹੋਣਾ। ਪਰਸੋਂ ਆਸਟ੍ਰੇਲੀਆ ਨੇ ਜਮਾਂ ਹੀ ਸ਼ਰੇਆਮ ਹੀ ਕਹਿ ਲਓ ਵੀ ਚਿੱਠੀਆਂ ਕੱਢਤੀਆਂ ਯੂਨੀਵਰਸਿਟੀਆਂ ਨੇ ਵੀ ਪੰਜਾਬ, ਹਰਿਆਣਾ, ਵੈਸਟਰਨ ਯੂਪੀ ਤੇ ਗੁਜਰਾਤ, ਅਸੀਂ ਬੰਦੇ ਨੂੰ ਦਾਖਲਾ ਹੀ ਨਹੀਂ ਦੇਣਾ, ਕਰ ਲਓ ਕੀ ਕਰੋਗੇ ਉਹਨਾਂ ਦਾ। ਤੇ ਉਹ ਕਰਵਾਉਣ ਵਾਲੇ ਕਿਹੜੇ ਨੇ, ਉਹ ਕਰਵਾਉਣ ਵਾਲੇ ਉਹ ਨੇ ਜੋ ਆਸਟ੍ਰੇਲੀਆ ਤੇ ਹੁਣ ਤੱਕ ਕਹਿ ਲਓ ਵੀ ਆਸਟ੍ਰੇਲੀਆ ਦਾ ਕਹਿੰਦੇ ਜੀ ਵੀਜ਼ਾ ਹੀ ਬਹੁਤ ਸੌਖਾ ਲੱਗਦਾ ਵੀ ਦੇ, ਫਾਈਨੈਂਸ਼ੀਅਲ ਵੀ ਜਾਲੀ, ਡਿਗਰੀ ਵੀ ਜਾਲੀ, ਤੇ ਹੁਣ ਯੂਨੀਵਰਸਿਟੀ ਨੇ ਚਿੱਠੀ ਕੱਢਤੀ, ਹੁਣ ਉਹਦੇ 'ਚ ਪੀਸੇ ਕੌਣ ਜਾਣਗੇ, ਪੀਸੇ ਉਹ ਜਾਣਗੇ ਜਿਹੜੇ ਵਧੀਆ ਬੈਂਡ ਵਾਲੇ ਵੀ ਸੀ ਆਸਟ੍ਰੇਲੀਆ ਜਾਣ ਵਾਸਤੇ ਬੈਠੇ ਸੀ। ਪਰ ਨਾਲ ਹੀ ਮਸਲਾ ਇਹ ਵੀ ਆ ਵੀ ਉਹ ਵਧੀਆ ਬੈਂਡ ਵਾਲੇ ਵੀ ਜਦੋਂ ਉਹਨਾਂ ਬੰਦਿਆਂ ਕੋਲ ਜਾ ਰਹੇ ਸੀ ਜਿਨ੍ਹਾਂ ਕੋਈ ਆਥੋਰਾਈਜੇਸ਼ਨ ਹੀ ਹੈ ਨਹੀਂ, ਤਾਂ ਫਿਰ ਗਲਤੀ ਉਹਨਾਂ ਦੀ ਵੀ ਆ। ਹੁਣ ਜਿਹੜੀ ਕਰਮਪ੍ਰੀਤ ਕੌਰ ਦਾ ਜਿਹੜਾ ਰੌਲਾ ਪਿਆ, ਜਿਹੜੀ ਸਭ ਤੋਂ ਪਹਿਲੀ ਕੁੜੀ ਉਹ ਡਿਪੋਰਟ ਹੋਈ ਆ, ਤੁਸੀਂ ਕਦੇ ਉਹਦੀ ਪ੍ਰੋਫਾਈਲ ਪੜ੍ਹ ਕੇ ਦੇਖਿਓ, 80% ਉਹਦੇ ਨੰਬਰ ਆ ਤੇ 6-6.5 ਉਹਦੇ ਬੈਂਡ ਸੀ। ਉਹ ਕਿਸੇ ਵੀ ਵਧੀਆ ਕਾਲਜ ਦੇ ਵਿੱਚ ਆਥੋਰਾਈਜ਼ਡ ਆਰਾਮ ਨਾਲ ਚੰਗੀ ਤਰ੍ਹਾਂ ਆਈ ਹੁੰਦੀ, ਹੁਣ ਉਹ ਕੁੜੀ PR ਹੋਣੀ ਸੀ, ਕਿਉਂਕਿ ਉਹ PR ਵਾਲੀ ਸਟੇਜ ਤੇ ਜਾ ਕੇ ਉਹਨੂੰ ਚਿੱਠੀ ਆਈ ਹੈ ਨਾ। ਤੇ ਹੁਣ ਲੋਕ ਕਹਿ ਦਿੰਦੇ ਨੇ ਜੀ ਵੀ ਉਹਦੀ ਕੀ ਗਲਤੀ ਆ। ਦੇਖੋ ਕਾਨੂੰਨ ਆ ਜਿਹੜਾ ਉਹ ਕਦੇ ਵੀ ਜਜ਼ਬਾਤਾਂ ਤੇ ਭਾਵਨਾਵਾਂ ਤੇ ਇਮੋਸ਼ਨਸ ਤੇ ਬੇਸ ਨਹੀਂ ਹੁੰਦਾ। ਕਾਨੂੰਨ ਆ ਜਿਹੜਾ ਉਹ ਓਬਜੈਕਟਿਵ ਹੁੰਦਾ, ਉਹ ਬਲੈਕ ਐਂਡ ਵਾਈਟ ਹੁੰਦਾ। ਕਾਨੂੰਨ ਇਹ ਕਹਿੰਦਾ ਵੀ ਜਦੋਂ ਤੁਸੀਂ 18 ਸਾਲ ਦੇ ਹੋ ਗਏ ਤਾਂ ਤੁਹਾਨੂੰ ਆਪਣੀਆਂ ਜਿਹੜੀਆਂ ਜਿਹੜੇ ਆਪਣੇ ਤੁਹਾਡੇ ਕੰਮ ਨੇ, ਆਪਣੀਆਂ ਜਿਹੜੇ ਤੁਹਾਡੇ ਐਕਸ਼ਨਸ ਨੇ, ਉਹਦੇ ਕੌਨਸੀਕੁਐਂਸਿਸ ਵੀ ਤੁਸੀਂ ਆਪ ਭੁਗਤੋਗੇ। ਤੇ ਉਹ ਇੱਕ ਕੌਨਸੀਕੁਐਂਸ ਹੈ ਇਸ ਚੀਜ਼ ਦਾ, ਜਦੋਂ ਤੁਸੀਂ ਕਿਹੋ ਜਿਹੇ ਏਜੰਟ ਕੋਲ ਜਾ ਕੇ ਫਾਈਲ ਲਵਾਉਂਦੇ ਹੋ ਜਿਹਨੂੰ ਕੈਨੇਡਾ ਸਰਕਾਰ ਰੌਲਾ ਪਾ ਪਾ ਕੇ ਕਹਿੰਦੀ ਆ, ਉਹ ਐਡਾਂ ਦੇ ਪੈਸੇ ਲਾਉਂਦੀ ਆ ਵੀ ਤੁਸੀਂ ਭਾਈ ਨਾ ਜਾਓ ਉਹਨਾਂ ਕੋਲ। ਉਹ ਟਵਿੱਟਰ ਤੇ ਕਹਿੰਦੀ ਆ, ਉਹ ਇੰਡੀਆ ਦੀ ਸਰਕਾਰ ਨੂੰ ਕਹਿੰਦੀ ਆ ਵੀ ਤੁਸੀਂ ਥਾਂ ਥਾਂ ਤੇ ਇਹ ਪੋਸਟਰ ਲਵਾਓ। ਉਹ ਹਰ ਥਾਵੇਂ ਤੁਹਾਨੂੰ ਕਹਿ ਰਿਹਾ ਵੀ ਉਹ ਬੰਦਿਆਂ ਕੋਲ ਨਾ ਜਾਓ, ਤੇ ਜੇ ਜਾਂਦੇ ਹੋ ਤਾਂ ਉਹਦੇ ਕੌਨਸੀਕੁਐਂਸਿਸ ਵੀ ਤੁਸੀਂ ਆਪ ਹੀ ਭੁਗਤਣੇ ਨੇ ਨਾ। ਉਹ ਤਾਂ ਕਾਨੂੰਨ ਇੰਨਾ ਕੁ ਬਲੈਕ ਐਂਡ ਵਾਈਟ ਹੀ ਆ ਉਹਦੇ ਵਿੱਚ, ਉਹਦੇ 'ਚ ਫਿਰ ਇਮੋਸ਼ਨਸ ਨਹੀਂ ਹੁੰਦੇ ਵੀ ਬੰਦਾ ਕਿੰਨੇ ਗਰੀਬ ਘਰੋਂ ਆਇਆ, ਉਹਦੇ ਕੋਲ 2 ਕਿੱਲੇ ਸੀ, ਉਹਦੇ ਕੋਲ 4 ਕਿੱਲੇ ਸੀ, ਉਹਨੇ ਪੈਸੇ ਮਤਲਬ ਕਹਿ ਲਓ ਵੀ ਜ਼ਮੀਨ ਵੇਚ ਕੇ ਦਿੱਤਾ। ਕਾਨੂੰਨ ਦੀ ਨਜ਼ਰ ਦੇ ਵਿੱਚ ਉਹ ਚੀਜ਼ ਗਲਤ ਸੀ ਤੇ ਉਹਦੀ ਸਜ਼ਾ ਤੁਹਾਨੂੰ ਮਿਲੂਗੀ। ਉਹ ਉਹਦੇ 'ਚ ਮੇਰਾ ਕੀ ਸੋਚਣਾ ਜਾਂ ਸਿਮਰ ਦਾ ਕੀ ਸੋਚਣਾ ਜਾਂ ਕਿਸੇ ਤੀਜੇ ਬੰਦੇ ਦਾ ਕੀ ਸੋਚਣਾ, ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਬੰਦਾ ਜਿਹੜਾ ਆਇਆ ਜੇ ਉਹ ਕਿਸੇ ਦੀ ਗਲਤੀ ਨਾਲ ਆਇਆ, ਉਹ ਇੱਥੇ ਪੜ੍ਹੇ, ਇੱਥੇ ਕਾਮਯਾਬ ਹੋਵੇ। ਪਰ ਐਟ ਦਾ ਐਂਡ ਆਫ ਦਾ ਡੇ ਜੋ ਸਰਕਾਰ ਕਹਿੰਦੀ ਆ ਉਹਨੂੰ ਸੁਣ ਲਿਆ ਕਰੋ, ਕਿਉਂਕਿ ਜਦੋਂ ਇਹ ਕੰਮ ਕਰਨ ਤੇ ਆਉਂਦੇ ਨੇ ਤਾਂ ਐਂ ਹੁੰਦੇ ਨੇ। ਬਾਈ ਜੀ, ਇੱਕ ਅਗਲਾ ਸਵਾਲ ਅਸੀਂ ਬਹੁਤ ਪੁੱਛਿਆ ਜਾਣ ਵਾਲਾ ਸਵਾਲ ਹੈ। ਮੈਂ ਫ੍ਰੀ ਵਾਲੇ ਏਜੰਟ ਤੋਂ ਲਵਾ ਲਈ ਆ, ਮੇਰਾ ਵੀਜ਼ਾ ਵੀ ਆ ਗਿਆ, ਮੈਂ ਕੈਨੇਡਾ ਵੀ ਆ ਗਿਆ, ਮੇਰਾ ਕੋਈ ਕੁਛ ਨਹੀਂ ਪੱਟ ਸਕਦਾ, ਠੀਕ ਹੈ, ਮੇਰਾ ਕੋਈ ਕੁਛ ਨਹੀਂ ਕਰ ਸਕਦਾ। ਪਰ ਮੈਂ ਹੁਣ ਜਿਹੜੀ ਐਕਸਟੈਂਸ਼ਨ ਪਵਾਉਣੀ ਆ ਉਹ ਤੁਹਾਡੇ ਤੋਂ ਪਵਾਉਣੀ ਆ, ਤੇ ਮੈਂ ਫੋਨ ਕਰਦਾ ਹੁੰਦਾ ਵੀ ਭਾਈ ਮੈਨੂੰ 12-95 ਜਿਹੜਾ ਤੂੰ ਲਾ ਕੇ ਆਇਆ ਨਾ ਉਹ ਲੈ ਕੇ ਆਈ ਆਪਦਾ, ਤੇ ਉਹਨਾਂ ਦਾ ਜਵਾਬ ਹੁੰਦਾ ਕਿ ਭਾਜੀ ਸਾਨੂੰ ਤੇ ਕੁਛ ਦਿੱਤਾ ਨਹੀਂ ਆ। ਏਅਰਪੋਰਟ ਤੇ ਆਉਂਦੇ ਆ, ਪਿਛਲੇ ਦਿਨੀ ਤੁਸੀਂ ਇੱਕ ਕੇਸ ਦੱਸਿਆ ਸੀ ਕਿ ਵਿਜ਼ਟਰ ਵੀਜ਼ਾ ਦਾ ਜਾਨੀ ਕਿ ਆ ਗਿਆ, ਇੱਕ ਮੈਂ ਤੁਹਾਨੂੰ ਵੀ ਸ਼ੇਅਰ ਕੀਤਾ ਸੀ, ਉਹ ਕਹਿੰਦਾ ਵੀ ਕਾਕਾ 15 ਦਿਨਾਂ ਬਾਅਦ ਆ ਜੂ ਤੇ ਜਹਾਜ਼ ਚੜ ਜੀ। ਉਹਦੇ ਫੜ ਫੜ ਕੇ ਵਿਚਾਰਾ ਕੰਬ ਕੰਬ ਕੇ ਥੱਲੇ ਬਵੇ, ਤੇ ਉਹਨਾਂ ਨੇ 2 CBSC ਵਾਲੇ ਖੜੇ ਵੀ ਕਾਕਾ ਖੜਾ ਹੋ ਕੇ ਦੱਸ ਸਾਨੂੰ ਉਹ ਕੀ ਗੱਲਬਾਤ ਸੀ, ਉਹ ਵੀ ਮਾੜੀ ਜੀ ਦੱਸ ਦਿਓ ਵੀ ਜਿੱਥੇ ਬੰਦਾ ਮੁੰਬਈ ਤੋਂ ਸੀ ਆ ਉਹ ਆ ਗਿਆ, ਉਹ ਕਹਿੰਦਾ ਵੀ ਦੂਜਾ ਬੰਦਾ ਨਹੀਂ ਆਇਆ, ਉਹ ਮਸਲਾ ਕੀ ਆ ਉਹ ਵੀ ਦੱਸ ਦਿਓ, ਤੇ ਕਿੱਦਾਂ ਤੁਸੀਂ ਅੱਗੇ ਜਾ ਕੇ ਵੀ ਬੈਨ ਹੋ ਸਕਦੇ ਹੋ ਜੇ ਤੁਸੀਂ ਇੱਕ ਵਾਰੀ ਜਹਾਜ਼ ਚੜੇ ਆਏ ਹੋ। ਕਰਮਜੀਤ ਕੌਰ ਵੀ ਜਹਾਜ਼ ਚੜ ਕੇ ਆ ਗਈ ਸੀ ਵਿਚਾਰੀ ਜੀ, PR ਤੱਕ ਪਹੁੰਚਣ ਵਾਲੀ ਸੀ। ਇਹ ਸਾਰੀਆਂ ਚੀਜ਼ਾਂ ਬਾਈ ਜੀ ਮਾੜਾ ਜਿਹਾ ਸੰਯੋਗ ਦੱਸ ਦਿਓ ਤੇ ਕੀ ਬਣਦਾ। ਬਿਲਕੁਲ, ਦੇਖੋ ਉਹੀ ਗੱਲ ਆ ਨਾ ਵੀ ਆਪਣੀ ਸੁਸਾਇਟੀ ਦੇ ਵਿੱਚ ਕਹਿ ਲਓ ਵੀ ਆਪਾਂ ਨੂੰ ਛੋਟੇ ਹੁੰਦੇ ਤੋਂ ਜਿਵੇਂ ਦਾ ਆਪਾਂ ਸਿਸਟਮ ਦੇਖਿਆ, ਉੱਥੇ ਵੀ ਲੋਕਾਂ ਨੂੰ ਇਹ ਲੱਗਦਾ ਵੀ ਕੋਈ ਫਰਕ ਨਹੀਂ ਪੈਂਦਾ ਵੀ ਜਿਹੜਾ ਮਰਜ਼ੀ ਕਾਗਜ਼ ਕਿਤੇ ਮਰਜ਼ੀ ਦੇ ਦਿਓ। ਇੱਥੇ ਕਾਗਜ਼ਾਂ ਦਾ ਮੁੱਲ ਬਹੁਤ ਆ, ਇੱਥੇ ਸਾਰਾ ਮੁੱਲ ਹੀ ਕਾਗਜ਼ਾਂ ਦਾ। ਇੱਥੇ ਇਹ ਆ ਵੀ ਜਿਹੜੀ ਚੀਜ਼ ਤੁਸੀਂ ਕਰੀ ਆਪਦੀ ਫਾਈਲ ਦੇ ਵਿੱਚ ਕਹਿਤੀ, ਉਹ ਤੁਹਾਨੂੰ ਹੁਣ ਨਹੀਂ PR ਤੋਂ ਬਾਅਦ ਵੀ ਈਵਨ
ਜੇ ਤੁਹਾਡਾ ਕੋਈ ਇਮੀਗ੍ਰੇਸ਼ਨ ਵਾਲਾ ਫਰਾਡ ਫੜਿਆ ਜਾਂਦਾ ਤਾਂ ਉਹਦੇ ਵਿੱਚ ਸਿਟੀਜ਼ਨਸ਼ਿਪ ਤੋਂ ਬਾਅਦ ਵੀ ਉਹ ਤੁਹਾਨੂੰ ਉਸ ਚੀਜ਼ 'ਤੇ ਸਵਾਲ ਪੁੱਛ ਸਕਦੇ ਨੇ, ਕਿਉਂਕਿ ਫਿਰ ਤੁਹਾਡੀ ਸਿਟੀਜ਼ਨਸ਼ਿਪ ਹੀ ਐਕਚੁਅਲੀ ਲੀਗਲ ਹੋ ਗਈ, ਕਿਉਂਕਿ ਤੁਹਾਡਾ ਉਹ ਸਾਰਾ ਜਿਹੜਾ ਸਿਟੀਜ਼ਨਸ਼ਿਪ ਦੀ ਤੁਹਾਡੀ ਵੈਲਿਡਿਟੀ ਬਣਦੀ ਸੀ ਉਹੀ ਤੁਹਾਡੀ ਮਤਲਬ ਇੱਕ ਫਰਾਡ 'ਤੇ ਖੜੀ ਆ। ਸੋ ਜਿਹੜਾ ਤੁਸੀਂ ਕਾਗਜ਼ ਇੱਕ ਵਾਰੀ ਕਹਿ ਲਓ ਵੀ ਉਹ ਵਿਜ਼ਟਰ ਵੀਜ਼ੇ ਦੀ ਫਾਈਲ 'ਚ ਲਾਤਾ, ਉਹ ਕੁਛ ਟਰਾਈ ਕਰਨ ਵਾਸਤੇ ਲਾਤਾ, ਉਹ ਸਟੱਡੀ ਦੀ ਫਾਈਲ 'ਚ ਲਾਤਾ, ਉਹ ਤੁਹਾਡਾ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਵੀ ਉਹ ਕੋਈ ਜਾਲੀ ਫੜਿਆ ਗਿਆ ਉਹ ਨਿਕਲਿਆ ਆ, ਤਾਂ ਤੁਹਾਡਾ ਸਾਰਾ ਕੁਝ ਜਾਂਦਾ ਲੱਗੂਗਾ ਇੱਥੇ, ਭਾਵੇਂ ਤੁਸੀਂ ਕਿਉਂ ਨਾ ਕਰੋੜਾਂ ਦਾ ਅੰਪਾਇਰ ਬਣਾ ਲਿਆ ਹੋਵੇ। ਸਿੱਧੀ ਜੀ ਗੱਲ ਆ ਵੀ ਇੰਨਾ ਸੀਰੀਅਸ ਚੀਜ਼ ਆ ਇਹ, ਅਤੇ ਉਹ ਸੀਰੀਅਸਨੈਸ ਆ ਜਿਹੜੀ ਉਹ ਲੋਕ ਅਜੇ ਸਮਝ ਨਹੀਂ ਰਹੇ, ਅਤੇ ਉਹ ਹੌਲੀ ਹੌਲੀ ਸਮਝਣਗੇ, ਮਤਲਬ ਸਮਝਣਗੇ ਉਹੀ ਵੀ ਹੁਣ ਇਹ ਆ ਨਾ ਵੀ ਆਪਾਂ ਜਦੋਂ ਕਾਨੂੰਨ ਦੀ ਗੱਲ ਕਰਦੇ ਹਾਂ ਵੀ ਕਾਨੂੰਨ ਜੀ ਇਹ ਬਹੁਤ ਕਹਿ ਲਓ ਵੀ ਐਡੀ ਗੱਲ ਵੀ ਨਹੀਂ ਹੁੰਦੀ ਸੀ ਵੀ ਫੇਰ ਕੀ ਆ ਜੇ ਇੱਕ ਆਫਰ ਜਾਂ ਲੈਟਰ ਜਾਲੀ ਸੀ ਲੰਘਾਇਆ ਤਾਂ, ਇੰਨਾ ਨਹੀਂ ਸੀ। ਪਰ ਕਾਨੂੰਨ ਨੇ ਇੱਕ ਐਗਜ਼ਾਮਪਲ ਵੀ ਬਣਾਉਣਾ ਹੁੰਦਾ ਨਾ, ਸਜ਼ਾ ਇਕੱਲੀ ਉਹ ਨਹੀਂ ਹੁੰਦੀ ਵੀ ਹਾਂ ਠੀਕ ਆ ਵੀ ਤੁਸੀਂ ਮਾਫ਼ੀ ਤੁਸੀਂ ਸੌਰੀ ਕਹਿ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਚੱਲ ਕੋਈ ਨਹੀਂ ਅਗਲੀ ਵਾਰੀ ਨਾ ਕਰੀ, ਸਜ਼ਾ ਉਹ ਵੀ ਹੁੰਦੀ ਆ ਵੀ ਅਗਲੇ ਜਿਹੜੇ 500 ਨੇ ਆਉਣਾ ਉਹ ਇਹਨੂੰ ਦੇਖਣ ਤੇ ਡਰਨ ਵੀ ਨਹੀਂ ਵੀ ਇਹ ਕੰਮ ਗਲਤ ਨੇ, ਇਹਦੇ ਨਤੀਜੇ ਆ ਜਿਹੜੇ ਉਹ ਇਸ ਲੈਵਲ ਦੇ ਜਾ ਕੇ ਨਿਕਲ ਸਕਦੇ ਆ। ਸੋ ਸਜ਼ਾ ਬੇਸਿਕਲੀ ਹੁੰਦੀ ਹੋਈ ਉਹ ਐਗਜ਼ਾਮਪਲ ਬਣਾਉਣ ਵਾਸਤੇ ਆ, ਤੇ ਉਹਨਾਂ ਨੇ ਉਹ ਜਿਹੜਾ ਕਹਿ ਲਓ ਕਰਮਪ੍ਰੀਤ ਕੌਰ ਵਾਲਾ ਕੇਸ ਸੀ ਉਹ ਇੱਕ ਐਗਜ਼ਾਮਪਲ ਹੀ ਬਣਾਇਆ, ਤੇ ਉਹਦੇ ਪਿੱਛੇ ਜਿਹੜੇ ਹੁਣ ਕੇਸ ਚੱਲ ਰਹੇ ਨੇ ਉਹ ਵੀ ਉਹ ਉਸੇ ਐਗਜ਼ਾਮਪਲ ਦੇ ਵਿੱਚ ਹੀ ਆਉਂਦੇ ਨੇ। ਸੋ ਉਹ ਤੋਂ ਬਿਨਾਂ ਮਤਲਬ ਇਹ ਤਾਂ ਬਹੁਤ ਵੱਡਾ ਨੰਬਰ ਆ ਵੀ ਜੇ ਤੁਸੀਂ ਮਤਲਬ ਬੈਨ ਵਾਲੇ ਕੱਢਣ ਲੱਗ ਜਾਓ ਤਾਂ ਮਤਲਬ ਮੁੱਕਦੇ ਹੀ ਹੈ ਨਹੀਂ। ਸੋ ਜਿਹੜਾ ਹੁਣ ਵਿਜ਼ਟਰ ਵੀਜ਼ੇ ਵਾਲਾ, ਦੇਖੋ ਵਿਜ਼ਟਰ ਵੀਜ਼ੇ ਦੇ ਵਿੱਚ ਇਹ ਆ ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਵੀ ਤੁਹਾਡਾ ਕਾਗਜ਼ ਕਿਹੜਾ ਲਾਤਾ, ਤੁਹਾਡੀ ਬੈਂਕ ਸਟੇਟਮੈਂਟ ਕਿਹੜੀ ਲਾਤੀ, ਤੁਹਾਨੂੰ ਕਿਹਦਾ ਮਾਮੇ ਦਾ ਪੁੱਤ ਬਣਾ ਕੇ ਜਾਂ ਭੂਆ ਦਾ ਪੁੱਤ ਬਣਾ ਕੇ ਭੇਜਤਾ, ਤਾਂ ਤੁਸੀਂ ਇੱਥੇ ਆ ਕੇ ਦੱਸੋਗੇ ਕਿ ਮਤਲਬ ਉਹ ਇੱਥੇ। ਅੱਛਾ ਇਹ ਨਹੀਂ ਹੁੰਦਾ ਵੀ ਵਿਜ਼ਟਰ ਵੀਜ਼ਾ ਤੁਹਾਡੇ ਜਿਹੜਾ ਵੀ ਪਾਸਪੋਰਟ ਤੇ ਸਟੈਂਪ ਹੋ ਗਿਆ ਤੇ ਤੁਸੀਂ ਕੈਨੇਡਾ ਦੀ ਐਂਟਰੀ ਤੁਹਾਡੀ ਪੱਕੀ ਹੋ ਗਈ। ਬੇਸਿਕਲੀ ਵਿਜ਼ਟਰ ਵੀਜ਼ਾ ਸਿਰਫ ਇੱਕ ਰਾਹਦਾਰੀ ਆ, ਕੋਈ ਵੀ ਵੀਜ਼ਾ ਜਿਹੜਾ ਉਹ ਸਿਰਫ ਇੱਕ ਰਾਹਦਾਰੀ ਆ ਜਿਹੜਾ ਤੁਹਾਨੂੰ ਕੈਨੇਡਾ ਦੇ 에ਅਰਪੋਰਟ ਤੱਕ ਦੀ ਆਥੋਰਾਈਜੇਸ਼ਨ ਦਿੰਦਾ। ਆਪਾਂ ਪਹਿਲਾਂ ਵੀ ਇਸ ਤੇ ਗੱਲ ਕੀਤੀ ਆ, ਜਿਸ ਦਿਨ ਤੁਸੀਂ ਕੈਨੇਡਾ ਦੇ 에ਅਰਪੋਰਟ ਤੇ ਉਤਰਨਾ, ਜਿਹੜਾ ਪੋਰਟ ਆਫ ਐਂਟਰੀ ਤੇ ਆਫੀਸਰ ਖੜਾ ਉਹਦੀ ਐਗਜ਼ਾਮੀਨੇਸ਼ਨ ਆ ਜਿਹੜੀ, ਉਹਨੇ ਤੁਹਾਨੂੰ ਕੈਨੇਡਾ ਦੇ ਵਿੱਚ ਐਂਟਰੀ ਦੇਣੀ ਆ। ਸੋ ਉੱਥੇ ਜੁਰਿਸਡਿਕਸ਼ਨ ਵੀ ਬਦਲ ਜਾਂਦੀ ਆ, IRCC ਨੂੰ ਤੁਸੀਂ ਕੀ ਦੱਸਿਆ, ਪਰ ਜਦੋਂ ਤੁਸੀਂ CBSA ਵਾਲੇ ਦੇ ਸਾਹਮਣੇ ਖੜਨਾ ਉਹਨੂੰ ਕੋਈ ਉਹਦੇ ਸਿਰ ਤੇ ਜੀ ਲਾਇਬਿਲਟੀ ਹੈ ਨਹੀਂ ਵੀ ਹਾਂ ਉਹ IRCC ਦੇ ਵਿਜ਼ਟਰ ਵੀਜ਼ੇ ਨੂੰ ਤੁਹਾਨੂੰ ਐਂਟਰੀ ਦੇਵੇ ਹੀ ਦੇਵੇ, ਉਹਨੇ ਆਪਦੇ ਹਿਸਾਬ ਨਾਲ ਤੁਹਾਨੂੰ ਜੱਜ ਕਰਨਾ। ਤਾਂ ਉੱਥੇ ਜਿਹੜੀ ਤੁਹਾਡੀ ਕਹਾਣੀ ਆ ਉਹ ਜੇ ਤੁਹਾਨੂੰ ਪਤਾ ਹੀ ਨਹੀਂ ਹੈਗੀ ਤਾਂ ਉਹਦਾ ਬਣਨਾ ਕੀ ਆ, ਤਾਂ ਉਹਨਾਂ ਨੇ ਤਾਂ ਉੱਥੇ ਵੀਜ਼ਾ ਦਿਖਾ ਕੇ ਪੈਸੇ ਲੈ ਲੈਂਦੇ ਆ ਨਾ, ਉਹ ਵੀ ਚੀਜ਼ ਚੱਲੀ ਸੀ ਨਾ ਵੀ ਉੱਥੇ ਵੀਜ਼ਾ ਮਤਲਬ ਤੁਹਾਡੇ ਪਾਸਪੋਰਟ ਤੇ ਲੱਗ ਗਿਆ। ਅੱਛਾ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਇੱਕ ਪ੍ਰੋਬਲਮ ਆ ਨਾ, ਇਹ ਸਾਰਾ ਕੁਝ ਬਹੁਤ ਸੌਖਾ ਹੱਲ ਹੋ ਸਕਦਾ, ਦੋ ਚੀਜ਼ਾਂ ਸਿਰਫ ਇਹਦੇ 'ਚ ਕਰਨ ਵਾਲੀਆਂ ਨੇ। ਇੱਕ ਤਾਂ ਲੋਕਾਂ ਨੂੰ ਇਹ ਸਮਝ ਨਹੀਂ ਆਉਂਦਾ ਵੀ ਕੈਨੇਡਾ ਵਾਸਤੇ ਇੱਕ ਵੀ ਫਿਜ਼ੀਕਲ ਡਾਕੂਮੈਂਟ ਕਿਸੇ ਏਜੰਟ ਕੋਲੇ ਪਿਆ ਹੋਣਾ ਜ਼ਰੂਰੀ ਨਹੀਂ ਹੁੰਦਾ। ਅਸੀਂ ਇੱਥੋਂ ਬੈਠੇ ਕੰਮ ਕਰਦੇ ਹਾਂ, ਕੈਨੇਡਾ ਵਾਸਤੇ ਕੋਈ ਵੀ ਫਿਜ਼ੀਕਲ ਪਾਸਪੋਰਟ ਸਾਨੂੰ ਨਹੀਂ ਚਾਹੀਦਾ, ਨਾ ਸਾਨੂੰ ਤੁਹਾਡੇ ਐਜੂਕੇਸ਼ਨ ਡਾਕੂਮੈਂਟ ਫਿਜ਼ੀਕਲ ਚਾਹੀਦੇ ਨੇ, ਐਕਚੁਅਲ ਪੇਪਰ ਚਾਹੀਦੇ ਨੇ, ਨਾ ਸਾਨੂੰ ਤੁਹਾਡਾ ਪਾਸਪੋਰਟ ਚਾਹੀਦਾ, ਨਾ ਬੈਂਕ ਸਟੇਟਮੈਂਟ ਚਾਹੀਦੀ ਆ, ਨਾ ਤੁਹਾਡੀ ਫਰਦ ਚਾਹੀਦੀ ਆ, ਸਾਨੂੰ ਸਿਰਫ ਉਹਦੀਆਂ ਕਾਪੀਜ਼ ਚਾਹੀਦੀਆਂ ਨੇ। ਸਿਰਫ ਇੱਕ ਤੁਸੀਂ ਡਿਜੀਟਲ ਕਾਪੀਜ਼ ਬਣਾ ਕੇ ਏਜੰਟ ਨੂੰ ਦਿਓ, ਤੇ ਜਿਹੜਾ ਠੱਗ ਏਜੰਟ ਹੋਊਗਾ ਉਹ ਪਹਿਲਾਂ ਕਹੂਗਾ ਵੀ ਪਾਸਪੋਰਟ ਇੱਥੇ ਰੱਖ ਜਾ, ਬਸ ਜਦੋਂ ਤੁਸੀਂ ਆਪਦਾ ਪਾਸਪੋਰਟ ਹੀ ਫੜਾਤਾ ਤੁਸੀਂ ਸਾਰਾ ਕੁਝ ਹੀ ਫੜਾਤਾ, ਉਹਦੇ ਪਿੱਛੇ ਬਚਿਆ ਕੀ, ਮਤਲਬ ਉਹ ਤੁਹਾਡੀ ਆਇਡੈਂਟੀ ਤਾਂ ਉਹੀ ਹੈ ਨਾ, ਹੁਣ ਉਹਦੇ ਤੇ ਉਹਨੇ ਕੀ ਕੀਤਾ, ਕਿਹਨੂੰ ਕੀਤਾ, ਕਿਵੇਂ ਕੀਤਾ, ਤੁਹਾਡੇ ਤਾਂ ਕੋਈ ਹੱਥ ਦੇ ਵਿੱਚ ਗੱਲ ਹੀ ਨਹੀਂ ਰਹੀ ਨਾ। ਸੋ ਜਿਹੜਾ ਵੀ ਏਜੰਟ ਇਹ ਕਹਿੰਦਾ ਵੀ ਸਾਡੇ ਕੋਲੇ ਪਾਸਪੋਰਟ ਰੱਖ ਜਾ, ਮਤਲਬ ਜੇ ਤੁਸੀਂ ਹਾਂ ਵੀ ਠੀਕ ਆ ਵੀ ਫਿਜ਼ੀਕਲੀ ਉੱਥੇ ਸੌਖਾ ਹੋ ਜਾਂਦਾ, ਸਕੈਨਰ ਨਹੀਂ ਹੈਗੇ ਲੋਕਾਂ ਕੋਲੇ, ਤੁਸੀਂ ਕਿਸੇ ਦੇ ਦਫ਼ਤਰ ਜਾਓ ਉੱਥੇ ਉਹਨੇ ਸਕੈਨ ਕਰ ਲਿਆ, ਸਕੈਨ ਰੱਖ ਲਿਆ, ਹੋਰ ਗੱਲ ਆ। ਪਾਸਪੋਰਟ ਸਿਰਫ ਆਖਰੀ ਸਟੇਜ ਦੇ ਵਿੱਚ ਚਾਹੀਦਾ ਹੁੰਦਾ ਜਦੋਂ ਤੁਹਾਡੀ PPR ਆਉਂਦੀ ਆ, ਪਾਸਪੋਰਟ ਰਿਕੁਐਸਟ ਆਉਂਦੀ ਆ। ਸੋ ਇੱਕ ਤਾਂ ਇਹ ਡਾਕੂਮੈਂਟ ਫੜਾ ਕੇ ਨਾ ਆਇਆ ਕਰੋ ਕਿਸੇ ਨੂੰ ਵੀ, ਮਤਲਬ ਤੁਰੇ ਗੁਰੇ ਐਰੇ ਘੇਰੇ ਨੂੰ ਤੁਸੀਂ ਚੱਕ ਕੇ ਆਪਦਾ ਸਾਰਾ ਕੁਛ ਹੀ ਫੜਾ ਦਿੰਦੇ ਹੋ, ਤੇ ਉਹ ਮੁੜ ਕੇ ਮਤਲਬ ਇਹੋ ਜਿਹੇ ਵੀ ਕੇਸ ਨੇ ਵੀ ਉਹ ਇੱਕ ਬੰਦਾ ਕਿਸੇ ਦੇ ਸਾਰੇ ਐਜੂਕੇਸ਼ਨ ਵਾਲੇ ਡਾਕੂਮੈਂਟ ਲੈ ਕੇ ਭੱਜ ਗਿਆ, ਮੁੜ ਕੇ ਇੱਥੇ ਆਇਆ ਹੀ ਨਹੀਂ। ਤੇ ਇੱਕ ਤਾਂ ਇਹ ਗੱਲ ਆ, ਦੂਜੀ ਜਿਹੜੀ ਇਹਦੇ ਵਿੱਚ ਮਤਲਬ ਵੱਡੀ ਚੀਜ਼ ਆ ਜਿਹੜੀ ਉਹ ਇਹ ਆ ਵੀ ਬੇਸਿਕਲੀ ਜਦੋਂ ਤੁਸੀਂ ਉੱਥੇ ਕਹਿ ਦਿੰਦੇ ਹੋ, ਮਤਲਬ ਇਹ ਇੱਕ ਬਹੁਤ ਵੱਡੀ ਮਿੱਥ ਆ ਜੀ ਵੀ ਵਿਜ਼ਟਰ ਵੀਜ਼ਾ ਜਿਹੜਾ ਉਹ ਉੱਥੇ ਬੈਠਾ ਬੰਦਾ ਹੀ ਲਾ ਸਕਦਾ, ਉੱਥੇ ਬੈਠਾ ਬੰਦਾ ਜੇ ਬੰਦਾ RCIC ਦਾ ਮੈਂਬਰ ਹੈ ਨਹੀਂ ਉਹ ਤੁਹਾਡਾ ਵਿਜ਼ਟਰ ਵੀਜ਼ਾ ਝੂਠ ਬੋਲ ਕੇ ਲਾਊਗਾ ਵੀ ਤੁਸੀਂ ਆਪ ਲਾਇਆ, ਉਹਦੇ 'ਚੋਂ ਜੋ ਵੀ ਉਹਨੇ ਲਿਖਤਾ ਉਹ ਤੁਹਾਨੂੰ ਮੰਨਣਾ ਪਊਗਾ।
ਉਹ ਤੁਹਾਨੂੰ ਲਿਖਦੇ ਵੀ ਇਹ ਬੰਦਾ ਡਰੱਗ ਡੀਲਰ ਹੈ, ਤੁਹਾਡਾ ਵੀਜ਼ਾ ਲੱਗ ਜੇ ਤਾਂ ਤੁਸੀਂ ਸਾਰੀ ਉਮਰ ਉਹ ਡਰੱਗ ਡੀਲਰ ਹੈਗੇ ਹੋ, ਤੁਸੀਂ ਉਹਦੇ ਤੋਂ ਮੁੱਕਰ ਨਹੀਂ ਸਕਦੇ ਕਿਉਂਕਿ ਉਹਦੇ ਤੇ ਸਾਈਨ ਆ ਜਿਹੜੇ ਉਹ ਤੁਹਾਡੇ ਆ, ਤੇ ਤੁਸੀਂ ਇਹ ਕਹਿ ਕੇ ਜਹਾਜ਼ ਚੜ੍ਹੇ ਸੀ ਵੀ ਹਾਂ ਅਸੀਂ ਵੀਜ਼ਾ ਅਪਲਾਇਆ ਤੇ ਇਹਦੇ 'ਚ ਜੋ ਵੀ ਲਿਖਿਆ ਉਹ ਸੱਚਾਈ ਆ। ਸੋ ਉਹਦੇ 'ਚ ਇਹ ਆ ਵੀ ਉਹਦੇ 'ਚ ਤਾਂ ਦੁਨੀਆ ਦਾ ਵੱਡੇ ਤੋਂ ਵੱਡਾ ਵਕੀਲ ਤੁਹਾਨੂੰ ਬਚਾ ਨਹੀਂ ਸਕਦਾ ਜਦੋਂ ਤੁਸੀਂ ਹੱਥ ਵੱਢ ਕੇ ਹੀ ਆਪ ਦੇ ਆਏ। ਹੁਣ ਇਸ ਕੇਸ ਦੇ ਵਿੱਚ ਵੀ ਸਾਰਾ ਜਿਹੜਾ ਕਰਮਪ੍ਰੀਤ ਵਾਲਾ ਕੇਸ ਸੀ ਇਹਦੇ 'ਚ ਵੀ ਸਾਰਾ ਉਹਨਾਂ ਦਾ ਵਕੀਲ ਦਾ ਜਿਹੜਾ ਕਹਿ ਲਓ ਡਿਫੈਂਸ ਸੀ ਉਹ ਇਹੀ ਸੀ ਨਾ ਵੀ ਏਜੰਟ ਨੇ ਜਾਲੀ ਕਾਗਜ਼ ਲਾਤੇ, ਤਾਂ ਉਹਦੇ 'ਚ ਪਹਿਲੀ ਗੱਲ ਤਾਂ ਜੱਜ ਨੇ ਇਹੀ ਕਿਹਾ ਵੀ ਤੁਹਾਡੀ ਫਾਈਲ 'ਚ ਤਾਂ ਕਿਤੇ ਲਿਖਿਆ ਹੀ ਨਹੀਂ ਵੀ ਕਿ ਏਜੰਟ ਹੈਗਾ। ਦੂਜੀ ਗੱਲ ਉਹਨੇ ਕਿਹਾ ਵੀ ਜੇ ਲਾ ਵੀ ਦਿੱਤੇ ਭਾਈ ਤੁਸੀਂ 18 ਸਾਲ ਦੇ ਸੀ, ਤੁਹਾਨੂੰ ਆਪ ਤਾਂ ਮਾੜੀ ਮੋਟੀ ਅਕਲ ਹੋਣੀ ਚਾਹੀਦੀ ਸੀ ਨਾ ਵੀ ਤੁਸੀਂ ਕੈਨੇਡਾ ਆਉਣ ਲੱਗੇ ਹੋ ਵੀ ਤੁਸੀਂ ਤੁਹਾਡੀ ਫਾਈਲ ਦੇ ਵਿੱਚ ਕੀ ਆ ਕਦੇ ਖੋਲ੍ਹ ਕੇ ਚੈੱਕ ਕਰ ਲੈਂਦੇ। ਸੋ ਉਹਦਾ ਜਿਹੜਾ ਦੂਜਾ ਮਤਲਬ ਚੈੱਕ ਹੈਗਾ ਉਹ ਇਹ ਹੈਗਾ ਵੀ ਤੁਸੀਂ ਆਪਦੇ ਕਾਗਜ਼ ਜਦੋਂ ਕੰਪਲੀਟ ਫਾਈਲ ਹੋ ਗਈ ਤੁਸੀਂ ਏਜੰਟ ਤੋਂ ਮੰਗੋ ਵੀ ਲਿਆਓ ਸਾਡੀ ਫਾਈਲ ਦਿਓ। ਹੁਣ ਇੱਥੇ ਸਟੱਡੀ ਪਰਮਿਟ ਵਾਲੇ ਆ ਜਾਂਦੇ ਨੇ, ਆ ਕੇ ਉਰੇ ਚਲੋ ਪਹੁੰਚ ਜਾਂਦੇ ਆ, ਉਰੇ ਆ ਕੇ ਫਿਰ ਕਹਿੰਦੇ ਆ ਜੀ ਸਾਡਾ DLI ਚੇਂਜ ਕਰਾ ਦਿਓ। ਮੈਂ ਵੀ ਠੀਕ ਆ DLI ਚੇਂਜ ਕਰਾ ਦਿੰਦੇ ਆ, ਲਿਆਓ ਤੁਹਾਡੀ GC Key। GC Key ਤਾਂ ਜੀ ਏਜੰਟ ਦਿੰਦਾ ਨਹੀਂ, ਵੀ ਹੁਣ ਏਜੰਟ ਮਾਮਾ ਥੋੜੀ ਲੱਗਦਾ GC Key ਦਾ, ਉਹ ਤੁਹਾਡੇ ਨਾਂ ਤੇ ਬਣੀ ਹੋਈ ਆ, ਕੱਲ ਨੂੰ ਉਹ ਉਹਦੇ ਵਿੱਚ ਜੋ ਮਰਜ਼ੀ ਕਰਦੇ ਭੁਗਤਣਾ ਤੁਹਾਨੂੰ ਪੈਣਾ। ਏਜੰਟ ਦਾ ਕੀ ਗਿਆ, ਉਹਦਾ ਤਾਂ ਨਾਂ ਹੀ ਨਹੀਂ ਕਿਤੇ, ਉਹ ਬੰਦੇ ਤਾਂ ਗੁਮਨਾਮ ਨੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਵੀ ਤੁਹਾਡੀ ਤੁਹਾਨੂੰ ਫਾਈਲ ਨਹੀਂ ਦੇ ਰਿਹਾ, ਤੁਹਾਨੂੰ GC Key ਨਹੀਂ ਦੇ ਰਿਹਾ, ਤੁਹਾਡੇ ਕਾਗਜ਼ ਫੜ ਕੇ ਰੱਖ ਰਿਹਾ, ਇਹ ਸਾਰੇ ਕਹਿ ਲਓ ਵੀ ਆਪਣੇ ਰੈੱਡ ਸਿਗਨਲ ਨੇ ਵੀ ਬਚ ਜਾਓ ਜੇ ਬਚਿਆ ਜਾਂਦਾ, ਨਹੀਂ ਫਿਰ ਬਚਾ ਇਹਨਾਂ ਨੇ ਤਾਂ ਆਪਦੇ ਹਿਸਾਬ ਦੇਣਾ ਹੀ ਆ ਕਿਤੇ ਫੜੇ। ਬਾਈ ਜੀ ਆਖਰੀ ਸਵਾਲ ਆਪਾਂ ਪਹੁੰਚਦੇ ਹਾਂ ਇੱਕ ਪੜਾਅ ਤੇ। ਅਕਸਰ ਆਪਣੇ ਕੋਲੇ ਐਪਲੀਕੇਸ਼ਨਸ ਆਉਂਦੀਆਂ, ਮੈਨੂੰ ਲੱਗਦਾ ਵੀ ਸਾਡੇ ਕੋਲੇ ਆਲਮੋਸਟ ਉਹੋ ਸੱਜਣ ਜ਼ਿਆਦਾ ਆਉਂਦੇ ਆ ਵੀ ਜਿਹੜੇ ਹੱਥ ਖੜੇ ਹੁੰਦੇ ਆ, ਠੀਕ ਹੈ, ਤੇ ਅਕਸਰ ਅਸੀਂ ਐਪਲੀਕੇਸ਼ਨਾਂ ਵੀ ਇਦਾਂ ਦੀਆਂ ਕਰਦੇ ਹਾਂ, 11 ਰਿਫਿਊਜ਼ਲਾਂ ਵਾਲੇ ਦਾ ਵੀਜ਼ਾ ਲਵਾਤਾ, 4-5 ਵਾਲੇ ਦਾ ਲਵਾਤਾ, ਸਾਨੂੰ ਨਹੀਂ ਪਤਾ ਹੁੰਦਾ, ਅਸੀਂ 12-95 ਪੜ੍ਹ ਲਿਆ, ਸਾਨੂੰ ਪਤਾ ਵੀ ਇੰਨੀਆਂ ਹੈਗੀਆਂ, ਬਟ ਅਸੀਂ ਉਹ ਰਿਫਿਊਜ਼ਲ ਨੂੰ ਕਦੀ ਦੇਖਿਆ ਹੀ ਨਹੀਂ ਵੀ ਇੰਨਾ ਨੰਬਰ ਆ ਉਹਦਾ। ਅੱਜ ਤੱਕ ਸਾਡੇ ਜਿੰਨੇ ਵੀ ਕਲਾਇੰਟ ਆ, ਠੀਕ ਹੈ, ਉਹ ਕਮੈਂਟਾਂ 'ਚ ਵੀ ਆਉਣਗੇ, ਸਾਡੇ ਸੋਸ਼ਲ ਮੀਡੀਆ 'ਤੇ ਵੀ ਅਵੇਲੇਬਲ ਹੁੰਦੇ ਆ, ਹਰੇਕ ਬੰਦੇ ਦੀ ਅਸੀਂ ਫਾਈਲ ਦਿੰਦੇ ਹਾਂ, ਭਾਵੇਂ ਸਾਨੂੰ 10 ਵਾਰ ਐਡਿਟ ਕਰਨੀ ਪਵੇ, ਠੀਕ ਹੈ, ਸਾਰੀ ਫਾਈਲ ਉਹਨੂੰ ਦੇਈਦੀ ਆ, ਬਕਾਇਦਾ ਅਗਲੇ ਨੂੰ ਪੁੱਛੀਦਾ ਮੈਸੇਜ ਕਰਕੇ ਵੀ ਦੱਸੋ ਆ ਵੀ ਜਿਨ੍ਹਾਂ ਦਾ ਇਹ ਚੀਜ਼ ਹੋਈ ਆ ਇਹਨਾਂ ਨੂੰ ਵੀ ਬਕਾਇਦਾ ਅਸੀਂ ਮੇਲ ਕੀਤੀ, ਹਰ ਇੱਕ ਚੀਜ਼ 2-3 ਵਾਰੀ ਚੈੱਕ ਕਰਾਈ ਦੀ ਹੈ, ਇਹਨਾਂ ਦੇ ਕੋਲੇ ਵੀ ਸਾਰਾ ਕੁਝ ਡਾਟਾ ਪਿਆ। ਬਾਈ ਜੀ ਮਸਲਾ ਇਹ ਆ ਜਾਂਦਾ ਕਿ ਇੱਕ ਬੰਦਾ ਉੱਥੋਂ ਲਵਾ ਕੇ ਇੱਥੇ ਆ ਗਿਆ, ਠੀਕ ਹੈ, ਉਹਦੇ ਕੋਲੇ ਕੋਈ ਰਿਕਾਰਡ ਨਹੀਂ ਹੈ, ਠੀਕ ਹੈ, ਇੱਕੋ ਫਰਜ਼ੀ ਵਾਲਾ ਵੀ ਬਾਈ ਆਪਣੇ ਕੋਲੇ ਆਇਆ ਸੀ, ਯਾਦ ਆਈ ਹੋਣੀ ਗੱਲ, ਠੀਕ ਹੈ, ਤੇ ਉਹਦੀ ਗ੍ਰੈਜੂਏਸ਼ਨ ਫਰਜ਼ੀ ਬਣਾ ਕੇ ਲਾਈ ਹੋਈ ਹੈ ਉਹਦੀ ਸਪਾਊਸ ਐਪਲੀਕੇਸ਼ਨ ਦੇ ਵਿੱਚ, ਤੇ ਨਾ ਤਾਂ ਆਪਾਂ ਕਾਹ ਤੋਂ ਲੈਣਾ, ਠੀਕ ਹੈ, ਤੇ ਉਹਦਾ ਹੁਣ ਅੱਗੇ ਜਾ ਕੇ ਫਿਊਚਰ ਕੀ ਹੋ ਸਕਦਾ, ਜਿਹੜਾ ਬੰਦਾ ਫੇਕ ਚੀਜ਼ਾਂ ਬਣਾ ਕੇ ਆ ਗਿਆ, ਠੀਕ ਹੈ, ਸੋ ਉਹਦਾ ਕੀ ਹੱਲ ਆ, ਜਿਹਦੇ ਕੋਲੇ ਡਾਕੂਮੈਂਟ ਹੀ ਨਹੀਂ ਪਤਾ, ਜਿਹੜੇ ਮੇਰੇ ਵਰਗੇ ਮਾਤੜ ਬੰਦੇ ਆ ਵੱਟਾਂ ਤੋਂ ਉੱਠ ਕੇ ਆ ਜਾਂਦੇ, ਜਿਵੇਂ ਸਾਡੀ ਪਹਿਲੀ ਲੈਂਗੁਏਜ ਹੁੰਦੀ ਹੈ ਵੀ ਮੈਨੂੰ ਤੇ ਪਾਪੇ ਨੇ ਦੱਸਿਆ ਸੀ, ਮਾਸੀ ਦੇ ਮੁੰਡੇ ਨੇ, ਉਹਨਾਂ ਦਾ ਵੀਜ਼ਾ ਆਇਆ ਸੀ, ਮੈਂ ਐਡਵਰਟੀਜ਼ਮੈਂਟ ਦੇਖੀ, ਠੀਕ ਹੈ, ਤਾਂ ਉਹਨਾਂ ਦਾ ਕੀ ਹੋ ਸਕਦਾ ਅੱਗੇ ਜਾ ਕੇ, ਕਿ ਉਹਨਾਂ ਨੂੰ ਵੀ ਤਕਲੀਫ ਆ ਸਕਦੀ ਅੱਗੇ ਜਾ ਕੇ, ਜਾਂ ਕੀ ਹੋ ਸਕਦਾ? ਦੇਖੋ ਬਿਲਕੁਲ ਆ ਸਕਦੀ ਹੈ ਜੀ, ਉਹਦੇ 'ਚ ਹੁਣ ਮਤਲਬ ਜਿਹੜੇ ਬੰਦੇ ਕਈ ਉਰੇ ਵਿਜ਼ਿਟਰ ਆ ਜਾਂਦੇ ਆ, ਮਤਲਬ ਉਹਨਾਂ ਦਾ ਕਹਿ ਲਓ ਐਟ ਦਾ ਐਂਡ ਮਕਸਦ ਤਾਂ ਵਿਜ਼ਿਟਰ ਰਹਿਣਾ ਨਹੀਂ ਹੁੰਦਾ, ਮਕਸਦ ਉਹਨਾਂ ਦਾ ਹੁੰਦਾ ਵੀ ਅਸੀਂ ਉਰੇ ਆ ਕੇ ਕੋਈ LMIA ਲੈ ਕੇ ਚਲੋ ਵਰਕ ਪਰਮਿਟ ਕਨਵਰਟ ਕਰਾ ਕੇ ਮੁੜ ਕੇ PR ਹੋ ਜਾਈਏ। ਹੁਣ ਉਹਦੇ 'ਚ ਦੋਵੇਂ ਪਾਸੇ ਵਾਲੇ ਬੰਦੇ ਫਸ ਜਾਂਦੇ ਆ, ਉਹਦੇ 'ਚ ਇਹੋ ਜਿਹੇ ਵੀ ਬੰਦੇ ਹੈਗੇ ਜਿਹੜੇ ਉੱਥੇ ਚੰਗੇ ਵਧੀਆ ਪੜ੍ਹੇ ਲਿਖੇ ਸੀ ਪਰ ਇਹਨਾਂ ਨੇ ਮਤਲਬ ਕੋਈ ਬਿਜ਼ਨਸ ਦਿਖਾਉਣ ਕਰਕੇ ਜਾਂ ਟਾਈਮ ਵਿੱਚ ਯੂਟੀਲਾਈਜ਼ ਕਰਨ ਵਾਸਤੇ, ਮਤਲਬ ਵੀ ਕਿਸੇ ਨੇ ਹੁਣੇ BA ਕੰਪਲੀਟ ਕੀਤੀ ਆ ਤੇ ਏਜੰਟ ਬੜਾ ਸਿਆਣਾ ਨਿਕਲਿਆ, ਉਹਨੇ ਕਿਹਾ ਵੀ ਤੇਰਾ 2 ਸਾਲ ਕੰਮ ਦਿਖਾ ਦਿੰਦੇ ਆ, ਉਹ ਤੋਂ ਪਹਿਲਾਂ ਤੇਰੀ +2 ਦਿਖਾ ਦਿੰਦੇ ਆ ਤੇ ਆਹ ਚੀਜ਼ ਦੇ ਵਿੱਚ ਤੇਰਾ ਲਾ ਕੇ ਚਲੋ ਭੇਜ ਦਿੰਦੇ ਆ। ਹੁਣ ਜਿਹਦੀ ਤਾਂ ਸਟੱਡੀ ਅਮਿਟ ਕਰ, ਖਾਸ ਕਰ ਇਹ ਸਟੱਡੀ ਪਰਮਿਟ ਵਾਲਿਆਂ 'ਚ ਬਹੁਤ ਹੁੰਦਾ ਵੀ ਵੱਡੀ ਸਟੱਡੀ ਛੱਡ ਦਿਓ ਜੀ, ਛੋਟਿਆਂ 'ਚ ਭੇਜ ਦਿਓ। ਹੁਣ ਜਿਹਦੀ ਤਾਂ ਸਟੱਡੀ ਛੱਡਤੀ, ਉਹ ਬੰਦੇ ਨੇ ਉਰੇ PR ਹੋਣਾ ਸੀ, ਕਿੱਥੇ ਉਹਨੂੰ ਬੈਚਲਰ ਦੇ ਪੁਆਇੰਟ ਮਿਲਣੇ ਸੀ ਤੇ ਕਿੱਥੇ ਉਹਨੂੰ ਮਾਸਟਰਸ ਦੇ ਪੁਆਇੰਟ ਮਿਲਣੇ ਸੀ, ਉਹ ਪੁਆਇੰਟ ਤਾਂ ਉਹਦੇ ਗਏ, ਮੁੜ ਕੇ ਫਿਰ ਉਰੇ PR ਵਾਸਤੇ ਅੱਗੇ LMIA ਖਰੀਦਦਾ ਫਿਰੀ ਜਾਂਦਾ, ਹੁਣ ਉਹ ਤਾਂ ਉੱਥੇ ਫਸ ਗਏ। ਹੁਣ ਜਿਹੜੇ ਕਈਆਂ ਨੂੰ ਇਹ ਜੀ ਮਤਲਬ ਬੰਦਾ ਹੁੰਦਾ +2, ਉਹਨੂੰ ਕਿਸੇ ਨੂੰ ਇੰਜੀਨੀਅਰ ਬਣਾ ਕੇ ਭੇਜਤਾ, ਕਿਸੇ ਨੂੰ ਕੋਈ ਗ੍ਰੈਜੂਏਸ਼ਨ ਕਰਾ ਕੇ ਭੇਜਤੀ, ਹੁਣ ਉਹਨਾਂ ਦਾ ਮਸਲਾ ਜਮਾ ਹੀ ਅੜ ਜਾਂਦਾ। ਉਹਨਾਂ ਦਾ ਇਹ ਹੁੰਦਾ ਵੀ ਉਰੇ ਆ ਕੇ LMIA ਦਵਾਉਣੀ ਹੁੰਦੀ ਹੈ ਉਹਨੂੰ, ਫਾਰਮ ਵਰਕਰ ਦੀ ਬੈਂਡ ਤਾਂ ਵਿਚਾਰੇ ਦੇ ਅੱਗੇ ਮਸਾ ਰੋਡ ਰੜ ਕੇ 4-5 ਆਉਣੇ ਹੁੰਦੇ ਨੇ, ਹੁਣ ਭੇਜਤੀ ਤੁਸੀਂ ਬਣਾ ਕੇ ਗ੍ਰੈਜੂਏਸ਼ਨ ਉਹਦੀ, ਹੁਣ ਗ੍ਰੈਜੂਏਸ਼ਨ ਵਾਲੇ ਨੂੰ ਇੰਜੀਨੀਅਰ ਨੂੰ ਬੰਦਾ ਇੱਥੇ ਫਾਰਮ ਵਰਕਰ LMIA ਤੇ ਉਹਦਾ ਭੇਜਦਾ ਅੱਗੇ, ਅਫਸਰ ਕਹਿੰਦਾ ਵੀ ਹੈ ਯਾਰ ਤੂੰ ਇੰਜੀਨੀਅਰ ਇੱਥੇ, ਤੂੰ ਫਾਰਮ ਵਰਕਰ ਕੀ ਕਰੇਗਾ, ਤੈਨੂੰ ਚੱਕ ਤੈਨੂੰ ਨਹੀਂ LMIA ਦਿੰਦੇ। ਅੱਛਾ ਉਹ ਤੋਂ ਵੱਡੀ ਲੈ ਕੇ ਨਹੀਂ ਦੇ ਸਕਦੇ ਕਿਉਂਕਿ ਬੰਦੇ ਨੂੰ ਆਪ ਹੀ ਨਹੀਂ ਪੜ੍ਹਾਈ ਹੈਗੀ ਵੀ ਉਹ ਤੋਂ ਵਾਸਤੇ, ਉਹ ਤੋਂ ਬਾਅਦ IELTS ਚਾਹੀਦੀ ਆ। ਹੁਣ ਉਹ ਉੱਥੇ ਆ ਕੇ ਫਸ ਗਏ, ਉਹ ਤੋਂ ਬਾਅਦ ਫਿਰ ਜਿਹੜੇ ਕਿਤੇ ਕਿਤੇ ਕੋਈ ਸਪਾਊਸ ਚਲਾ ਕੇ ਭੇਜਤਾ ਕਿਸੇ ਦੀ ਹੋਰ, ਉਹਦੇ 'ਚ ਉਹ ਕਰਤੀ,
ਨਾ ਤਾਂ ਤੁਸੀਂ ਉਹਦੀ ECA ਕਰਾ ਸਕਦੇ ਹੋ ਜਿਹੜੀ ਐਜੂਕੇਸ਼ਨ ਕ੍ਰੈਡੈਂਸ਼ੀਅਲ ਇਵੈਲੂਏਸ਼ਨ ਹੁੰਦੀ ਆ। ਹੁਣ ਜੇ ਉਹ ਅਸੈਸਮੈਂਟ ਕਰਾਉਨੇ ਹੋ ਤਾਂ ਬੰਦਾ ਫਸਦਾ, ਫਿਰ ਉਹ ਤੇ ਬੈਨ ਲੱਗਦਾ। ਜੇ ਅਸੈਸਮੈਂਟ ਨਹੀਂ ਕਰਾਉਂਦੇ ਤਾਂ ਫਿਰ ਮਤਲਬ ਉਹਦੇ ਤੇ ਕੁਐਸਚਨ ਹੁੰਦਾ ਵੀ ਜਦੋਂ ਬੰਦਾ ਕਰੀ ਬੈਠਾ ਤਾਂ ਇਹਦੀ ਤੁਸੀਂ ਅਸੈਸਮੈਂਟ ਕਿਉਂ ਨਹੀਂ ਭੇਜ ਰਹੇ ਸਾਨੂੰ। ਹੁਣ ਉਹ ਚਾਰੇ ਪਾਸੇ ਮਤਲਬ ਤੁਹਾਨੂੰ ਮੁੜ ਕੇ ਸਾਰੀ ਜ਼ਿੰਦਗੀ ਇਹੋ ਜਿਹਾ ਬੰਦਾ ਬੰਨਿਆ ਜਾਂਦਾ ਨਾ, ਇੱਧਰ ਦਾ ਨਾ ਉੱਧਰ ਦਾ। ਇੱਥੇ ਤੁਸੀਂ ਯਕੀਨ ਕਰਿਓ ਵੀ ਬੰਦੇ ਉਹ ਮੁੜ ਕੇ, ਕਹਿ ਲਓ ਵੀ ਕੋਈ ਰਿਫਿਊਜੀ ਕਲੇਮ ਪਾ ਕੇ ਕੁਛ ਕਰਕੇ ਉਹ 7-7, 8-8 ਸਾਲਾਂ ਦੇ ਬੈਠੇ ਆ, ਉਹ ਵਰਕ ਪਰਮਿਟ ਆਪਦਾ ਲਈ ਜਾਂਦੇ ਆ ਕਿਤੋਂ ਨਾ ਕਿਤੋਂ, ਉਹਨਾਂ ਦਾ ਕਿਸੇ ਪਾਸੇ ਕੁਛ ਨਹੀਂ ਬਣਦਾ। ਤੇ ਹੋਣਾ ਕੀ ਸੀ ਵੀ ਠੀਕ ਆ, ਜੇ ਉਹਨਾਂ ਦੇ ਸਹੀ ਡਾਕੂਮੈਂਟ ਲਾ ਕੇ ਉਹ ਬਣਾਉਂਦੇ, ਇੱਕ ਵਾਰੀ ਰਿਫਿਊਜ਼ ਹੋ ਜਾਂਦਾ, 2 ਵਾਰੀ ਰਿਫਿਊਜ਼ ਹੋ ਜਾਂਦਾ, ਰਿਫਿਊਜ਼ ਵੀ ਹੋ ਜਾਂਦਾ, ਕੋਈ ਰੌਲਾ ਨਹੀਂ ਸੀ। ਪਰ ਉਹ ਜੇ ਸਹੀ ਤਰੀਕੇ ਉਰੇ ਆਉਂਦੇ, ਉਰੇ ਆ ਕੇ ਕੋਈ ਸਹੀ ਵਰਕ ਪਰਮਿਟ ਲੈਂਦੇ, ਹੁਣ ਨੂੰ PR ਹੋਏ ਹੁੰਦੇ। ਪਰ ਹੁਣ ਇਹੀ ਆ ਵੀ ਐਟ ਦਾ ਐਂਡ ਉਹ ਫਸਾ ਦੋਏ ਪਾਸੇ ਹੀ ਦਿੰਦੇ ਆ ਤੁਹਾਨੂੰ। ਉੱਥੇ ਬੈਠਿਆਂ ਦਾ ਕੁਝ ਜਾਂਦਾ ਨਹੀਂ ਨਾ, ਉਹ ਤਾਂ ਤੁਸੀਂ ਤਾਂ ਫ੍ਰੀ 'ਚ ਲਿਆ ਸੀ। ਉਹਨਾਂ ਦਾ ਦੇਖੋ, ਉਹਨਾਂ ਦੇ ਪੈਸੇ ਉਦੋਂ ਬਣਨੇ ਆ ਜਦੋਂ ਵੀਜ਼ਾ ਆਉਣਾ, ਤੇ ਉਹ ਵੀਜ਼ਾ ਆਉਣ ਵਾਸਤੇ ਫਿਰ ਉਹ ਤਾਂ ਹੁੱਕ ਐਂਡ ਕਰੁੱਕ ਜੋ ਵੀ ਉਹਨਾਂ ਦੇ ਹੱਥ ਦੇ ਵਿੱਚ ਆਉਂਦਾ ਉਹ ਲਾ ਕੇ ਤੇ ਤੁਹਾਨੂੰ ਉਹਨਾਂ ਨੇ ਭੇਜ ਹੀ ਦੇਣਾ। ਤੇ ਮੁੜ ਕੇ ਫਿਰ ਇਹ ਆ ਵੀ ਉਹਦੇ 'ਚ ਵੀ ਇਹ ਹੁੰਦਾ, ਉਹਨਾਂ ਦਾ ਉਨੇ ਕੁ ਰਿਸਕ ਤੇ ਉਹ ਖੇਡਦੇ ਹੁੰਦੇ ਨੇ ਵੀ ਠੀਕ ਆ ਵੀ ਜੇ ਆਪਣਾ ਆ ਗਿਆ ਤਾਂ ਠੀਕ ਆ, ਨਾ ਆਇਆ ਤਾਂ ਵੀ ਠੀਕ ਆ, ਕੋਈ ਨਹੀਂ ਦੇਖੀ ਜਾਊਗੀ ਫਿਰ। ਬਾਈ ਜੀ, ਆਪਾਂ ਇਸ ਮੁੱਦੇ ਤੇ ਅੱਜ ਚਰਚਾ ਕੀਤੀ ਆ, ਠੀਕ ਹੈ। ਆਪਾਂ ਰੈਗੂਲਰ ਬੇਸਿਸ ਤੇ ਆਪਣੇ ਹਜੇ PNP ਵਾਲੇ ਪ੍ਰੋਗਰਾਮਸ ਦੀਆਂ ਵੀਡੀਓ ਪੈਂਡਿੰਗ ਪਈਆਂ, ਕਿਉਂਕਿ ਤੁਸੀਂ ਟਰੈਵਲ ਕਰਕੇ ਆਏ ਸੀਗੇ, ਠੀਕ ਹੈ, ਗਏ ਹੋਏ ਸੀ ਅਲਬਰਟਾ ਸਾਈਡ, ਉਸ ਤੇ ਵੀ ਗੱਲਾਂ ਬਾਤਾਂ ਕਰਨ ਵਾਲੀਆਂ ਪਈਆਂ, ਠੀਕ ਹੈ। ਤੇ ਦੂਜੇ ਪਾਸੇ ਆਪਣਾ ਇਹ ਹੈਗਾ ਕਿ ਕਾਫੀ ਸਾਰਾ ਆਪਣੇ ਕੋਲੇ ਬੈਕਲੌਗ ਕਾਫੀ ਜ਼ਿਆਦਾ ਲੰਮਾ ਪਿਆ। ਬਾਈ ਜੀ, ਇੱਕ ਗੱਲ ਹੋਰ ਮੈਂ ਇੱਥੇ ਕਲੀਅਰ ਕਰਦਾ ਕਿ ਆਲਮੋਸਟ 99% ਕਲਾਇੰਟ ਸਾਨੂੰ ਮਿਲੇ ਨਹੀਂ, ਜੀ ਬਿਲਕੁਲ, ਠੀਕ ਹੈ। ਤੇ ਅੱਧੇ ਤੋਂ ਜ਼ਿਆਦਾ ਤੇ ਮੈਂ ਕਹਿੰਦਾ ਵੀ ਜਵਾਕੋ ਜਵਾਕੀ ਹੋਏ ਪਏ ਆ ਵਿਚਾਰੇ, ਠੀਕ ਹੈ। ਤੇ ਇਹ ਗੱਲ ਆ, ਕਈ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਬਾਈ ਜੀ ਫਿਜੀਕਲ ਲੋਕੇਸ਼ਨਸ ਕੀ ਆ ਸਾਡੀਆਂ। ਫਿਜੀਕਲ ਲੋਕੇਸ਼ਨ ਤੁਸੀਂ ਸਡਬਰੀ ਆ ਜਾਓ, ਓਨਟਾਰੀਓ ਆ ਜਾਓ, ਨਾਇਗਰਾ ਫਾਲਸ ਆ, ਠੀਕ ਹੈ, ਕੈਲਗਰੀ ਆਓ, ਠੀਕ ਹੈ, ਅਸੀਂ ਮਿਲਾਂਗੇ ਤੁਹਾਨੂੰ, ਠੀਕ ਹੈ। ਸਾਡੇ ਸੋਸ਼ਲ ਮੀਡੀਆ ਤੇ ਸਾਡਾ ਸਾਰਾ ਕੁਝ ਡਾਟਾ ਅਵੇਲੇਬਲ ਆ, ਕਿਤੇ ਵੀ ਅਸੀਂ ਐ ਨਹੀਂ ਕੀਤਾ, ਕਿਸੇ ਵੀ ਅਸੀਂ ਐਪਲੀਕੈਂਟ ਨੂੰ ਇਹ ਨਹੀਂ ਕਿਹਾ ਵੀ ਭਾਈ ਤੈਨੂੰ ਯੂਜ਼ ਆਫ ਰੈਪ ਨਹੀਂ ਸਾਈਨ ਕਰਾਉਣਾ, ਆ ਨਹੀਂ ਕਰਾਉਣਾ, ਇਹ ਤਾਂ ਪਹਿਲਾਂ ਭੇਜ ਦੇ ਦੇ, ਹਜੇ ਪਹਿਲਾਂ ਦਿਨ ਹੁੰਦਾ, ਐਗਰੀਮੈਂਟ ਦੇ ਨਾਲ ਨਾਲ ਸਾਡੀਆਂ ਸਾਰਾ ਕੁਝ ਜਾਂਦਾ। ਪਰ ਬਾਈ ਜੀ, ਅਸੀਂ ਪੈਸੇ ਚਾਰਜ ਕਰਦੇ ਹਾਂ, ਡਾਲਰਾਂ ਦੇ ਵਿੱਚ ਚਾਰਜ ਕਰਦੇ ਹਾਂ, ਕਿਉਂਕਿ ਅਸੀਂ ਆਪਦਾ ਟਾਈਮ ਲਾਉਣਾ ਹੁੰਦਾ, ਸਾਡੇ RCIC ਨੇ ਜੋ ਉਹਨਾਂ ਨੇ ਸਟੱਡੀ ਤੇ ਟਾਈਮ ਲਾਇਆ, ਠੀਕ ਹੈ, ਸਬਮਿਸ਼ਨ ਤੇ ਟਾਈਮ ਲਾਉਣਾ ਹੁੰਦਾ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਕਰਨੀਆਂ ਹੁੰਦੀਆਂ। ਤੁਹਾਨੂੰ ਫ੍ਰੀ ਦੇ ਵਿੱਚ ਕੁਝ ਕੋਈ ਸਰਵ ਕਰ ਰਿਹਾ, ਉਹਦਾ ਆਪਦਾ ਹੋ ਸਕਦਾ, ਸਾਡੇ ਤੋਂ ਫ੍ਰੀ 'ਚ ਅਸੀਂ ਸਰਵ ਨਹੀਂ ਕਰ ਸਕਦੇ, ਇਹ ਸਾਡੀ ਮਜਬੂਰੀ ਸਮਝ ਲਓ ਜਾਂ ਸਾਡਾ ਪ੍ਰੋਫੈਸ਼ਨ ਸਮਝ ਲਓ। ਸੋ ਇਹ ਸਾਰੀਆਂ ਚੀਜ਼ਾਂ ਬਾਈ ਜੀ, ਹੁਣ ਆਪਾਂ ਸਮਾਪਤੀ ਵੱਲ ਵਧਦੇ ਹਾਂ ਫਿਰ, ਠੀਕ ਜੀ, ਹੈ। ਇਹਦੇ 'ਚ ਇਹ ਆ ਵੀ ਆਪਾਂ ਜਿਵੇਂ ਉਹ ਵੀਡੀਓ ਤੇ ਗੱਲ ਕਰਦੇ ਸੀ, ਦੇਖੋ ਵੀ 100% ਦੀ ਗਰੰਟੀ ਜਿਹੜਾ ਕੋਈ ਦਿੰਦਾ ਉਹ ਲੀਗਲੀ, ਇੱਕ RCIC ਤੁਹਾਨੂੰ ਕੋਈ ਨਹੀਂ ਦੇ ਸਕਦਾ ਲੀਗਲੀ। IRCC ਆ ਜੋ ਮਹਿਕਮਾ, ਉਹ ਕਹਿੰਦਾ ਵੀ ਨਹੀਂ ਦੇ ਸਕਦਾ। ਤੇ ਜਿਹੜੇ ਡਿਸਕ੍ਰੀਸ਼ਨਰੀ ਵੀਜ਼ੇ ਨੇ, ਵਿਜ਼ਟਰ ਹੋ ਗਏ ਜਾਂ ਸਟੱਡੀ ਹੋ ਗਏ, ਇਹਦੇ 'ਚ 100% ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਇਹ ਕਹਿੰਦਾ ਉਹ ਝੂਠ ਬੋਲਦਾ, ਤੇ ਅਸੀਂ ਸ਼ਰੇਆਮ ਇੱਥੇ ਐਲਾਨ ਕਰਦੇ ਹਾਂ ਵੀ ਸਾਡੇ ਬਰਾਬਰ ਲਿਆ ਕੇ ਸਬੂਤ ਦੇ ਦੇ, ਉਹ ਆਪਣੀਆਂ GCKਆਂ ਖੋਲ ਕੇ ਰੱਖਦੇ ਵੀ ਹਾਂ ਉਹਨੇ 100 ਲਾਏ ਸੀ ਤੇ 100 ਆਏ ਨੇ। ਬਟ ਹਾਂ, ਆਪਾਂ ਉਹ ਚੀਜ਼ ਦਾ ਦਾਵਾ ਕਰ ਸਕਦੇ ਹਾਂ ਜਿਹੜੀ ਚੀਜ਼ ਆਪਾਂ ਕੀਤੀ ਆ। ਜਿਵੇਂ ਆਪਾਂ ਇਹ ਕਹਿੰਦੇ ਹਾਂ ਵੀ ਆਪਣੇ ਸਪਾਊਸਲ ਓਪਨ ਵਰਕ ਪਰਮਿਟ, ਆਪਣੇ ਕੋਈ ਵੀ ਪੋਸਟ ਗ੍ਰੈਜੂਏਟ ਵਰਕ ਪਰਮਿਟ, ਕੋਈ ਵੀ PR ਦੀ ਫਾਈਲ, ਅੱਜ ਤੱਕ ਆਪਾਂ 100% ਆਪਣਾ ਰਿਜ਼ਲਟ ਆ ਜਿਹੜਾ ਚੱਲ ਰਿਹਾ, ਜਿਹੜਾ ਇੱਕ ਆਪਾਂ ਦੱਸਿਆ ਸੀ ਸਪਾਊਸਲ ਓਪਨ ਵਰਕ ਪਰਮਿਟ ਦਾ, ਇੱਕ ਰਿਫਿਊਜ਼ਲ ਹੋਈ ਆ, ਉਹਨੂੰ ਅਸੀਂ ਇਸ ਕਰਕੇ ਨਹੀਂ ਉਹ ਹੁੰਦੇ ਕਿਉਂਕਿ ਉਹ ਕਲਾਇੰਟ ਨੂੰ ਵੀ ਨਹੀਂ ਸੀ ਪਤਾ, ਉਹੀ ਫ੍ਰੀ ਵਾਲੇ ਦਾ ਅੱਗੇ ਦਾ ਉਹ ਮੰਜਿਆ ਹੋਇਆ ਸੀ ਤੇ ਉਹ ਰਿਫਿਊਜ਼ਲ ਬਣਦੀ ਹੋਈ ਸੀ ਉਹਦੀ। ਸੋ ਤੇ ਦੂਜੇ ਆਹ ਨੇ, ਹਾਂ, ਇਹਨਾਂ ਦਾ ਚਲੋ ਅਜੇ ਰਿਫਿਊਜ਼ਲ ਨਹੀਂ ਆਈ, ਆਪਾਂ ਮੰਨਦੇ ਵੀ ਨਹੀਂ ਹੈਗੇ ਵੀ ਅਜੇ, ਜਦੋਂ ਆਊਗੀ ਦੇਖਾਂਗੇ, ਬਟ ਫਿਲਹਾਲ ਆਪਾਂ ਇਹਦੇ ਵਾਸਤੇ ਕਰਾਂਗੇ ਜਿੰਨਾ ਕਰ ਸਕਦੇ ਹਾਂ। ਸੋ ਇਹ ਆ ਵੀ ਆਪਾਂ ਪੁਰਾਣੇ ਨੂੰ ਕੋਟ ਕਰ ਸਕਦੇ ਹਾਂ ਵੀ ਮੈਂ ਇੱਥੇ, ਅਸੀਂ ਆਪਾਂ ਬੈਠੇ ਹਾਂ, 5:42 4 ਮਈ ਅੱਜ, ਤੇ ਅਸੀਂ ਦੋਵੇਂ ਬੈਠੇ ਹਾਂ, ਤੇ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਵੀ ਅਸੀਂ ਇਸ ਚੀਜ਼ ਦਾ ਸਬੂਤ ਦੇ ਸਕਦੇ ਹਾਂ, ਤੇ ਬਾਕੀ ਸਾਡੇ ਕਲਾਇੰਟ ਇਸ ਚੀਜ਼ ਦਾ ਸਬੂਤ ਦੇ ਸਕਦੇ ਨੇ। ਕੋਈ ਵੀ ਬੰਦਾ PR ਵਾਲਾ, ਵਰਕ ਪਰਮਿਟ ਵਾਲਾ, ਕਿਸੇ ਵੀ ਤਰ੍ਹਾਂ ਦੇ ਵਰਕ ਪਰਮਿਟ ਵਾਲਾ, ਉਹ ਬੰਦਾ ਸਾਨੂੰ ਹੱਥ ਖੜਾ ਕਰਕੇ ਕਹਿੰਦੇ ਵੀ ਸਾਡੇ ਤੋਂ ਰਿਫਿਊਜ਼ਲ ਆਈ ਆ, ਤੇ ਆਪਾਂ ਨੂੰ ਅੱਜ ਦੇ ਟਾਈਮ ਦੇ ਵਿੱਚ 5:43 ਤੱਕ ਉਹ ਕੋਈ ਵੀ ਆਪਾਂ ਨੂੰ ਇਹ ਦਾਵਾ ਨਹੀਂ ਕਰ ਸਕਦਾ ਵੀ ਸਾਡੇ ਤੋਂ ਉਹਦੀ ਰਿਫਿਊਜ਼ਲ ਆਈ ਆ। ਹਾਂ, ਹੁਣ 44ਵੇਂ ਮਿੰਟ 'ਚ ਆ ਜਾਓ, ਉਹਦਾ ਅਸੀਂ ਵੀ ਦਾਵਾ ਨਹੀਂ ਕਰਦੇ। ਦੇਖੋ, ਰਿਫਿਊਜ਼ਲ ਕਈ ਵਾਰੀ ਇਹ ਹੁੰਦਾ ਵੀ ਆਫੀਸਰ ਨੂੰ ਚੀਜ਼ਾਂ ਉਸ ਤਰੀਕੇ ਨਹੀਂ ਸਮਝ ਆਉਂਦੀਆਂ, ਆਪਾਂ ਨੂੰ ਦੁਬਾਰੇ ਕਰਨੀ ਪੈ ਜਾਂਦੀ ਆ, ਫੇਰ ਕਰਨਾ ਪੈ ਜਾਂਦਾ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਰਿਫਿਊਜ਼ਲ ਆਉਣੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਪਰ ਜੇ ਤੁਹਾਡੇ ਕਾਗਜ਼ ਸਹੀ ਨੇ, ਜੇ ਤੁਹਾਡਾ ਕਹਿ ਲਓ ਕੰਸਲਟੈਂਟ ਸਹੀ ਆ, ਤੁਹਾਡੇ ਤੇ ਕਦੇ ਬੈਨ ਨਹੀਂ ਲੱਗੂਗਾ, ਸਿੱਧੀ ਜੀ ਗੱਲ ਇਹ। ਬਾਈ ਜੀ, ਇੱਥੇ ਉਹੀ ਗੱਲ ਕਰਦੇ ਹਾਂ ਕਿ ਇਹ ਕੰਬੀਨੇਸ਼ਨ ਸਾਡਾ ਬੜਾ ਵਧੀਆ ਹੁੰਦਾ ਕਿ ਸਾਰੀਆਂ ਚੀਜ਼ਾਂ
मैं हमेशा क्लाइंट नूं कहिंदा हुंदा अपने तों पुछदे आ सवाल वी बाई जी सारियां चीज़ां तुसीं स्टैप वाइज करदे हो ठीक है थोड़ा ऑर्गेनाइजेशन जिहड़ा सिस्टम आ ऑर्गेनाइज करन वाला फाइल्स दा जां सारियां चीज़ां देण वाला उह बहुत वधिया इह साडे नहीं आ इह साडियां गल्लां नहीं इह साडे क्लाइंट्स दियां ने जी ठीक है ਸੋ ਅਸੀਂ ਕਦੇ ਵੀ ਦੂਜੀ ਗੱਲ ਇਹ ਕਹਿ ਦਿੰਦੇ ਹਾਂ ਇੱਥੇ ਇੱਕ ਹਾਸੇ ਹੋਈ ਨਹੀਂ ਗੱਲ ਉਹ ਵੀ ਦੱਸ ਦਿੰਦੇ ਹਾਂ ਕਈ ਵਾਰ ਸਾਡਾ ਇਹ ਹੁੰਦਾ ਕਿ ਅਸੀਂ ਫਾਈਲ ਲਾਤੀ ਆ ਸਾਨੂੰ ਹਜੇ ਤੱਕ ਪੇਮੈਂਟ ਦਾ ਕਦੇ ਦਾ ਵੀ ਕਿਸੇ ਦਾ ਨਹੀਂ ਪਤਾ ਹੁੰਦਾ ਵੀ ਕਿਸੇ ਨੇ ਦੇਤੀ ਆ ਕਿੱਦਣ ਦਿੱਤੀ ਆ ਪਹਿਲੀ ਪੇਮੈਂਟ ਜਿਹੜੀ ਰਿਟੇਨਰ ਤੱਕ ਹੁੰਦੀ ਉਹਦਾ ਸਾਨੂੰ ਪਤਾ ਹੁੰਦਾ ਦੂਜੀ ਪੇਮੈਂਟ ਦਾ ਸਾਨੂੰ ਅੱਜ ਤੱਕ ਵੀ ਬਾਈ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਨਹੀਂ ਹੋਣਾ ਹਾਂਜੀ ਬਸ ਇਹ ਆ ਵੀ ਐਂਡ ਦੇ ਜਦੋਂ ਇਹ ਹੁੰਦਾ ਵੀ ਕਲਾਇੰਟ ਆਪ ਹੀ ਦੇ ਦਿੰਦੇ ਨੇ ਖੁਸ਼ ਰਹਿੰਦਾ ਹੁੰਦਾ ਤਾਂ ਬੰਦਾ ਫਿਰ ਤਾਂ ਐਕਸਟਰਾ ਪੇਮੈਂਟ ਵੀ ਦੇ ਦਿੰਦਾ ਨਾ ਪਰ ਇਹ ਆ ਵੀ ਦਿੱਤੀਆਂ ਆਪਾਂ ਹਾਂ ਆਪਾਂ ਉਵੇਂ ਵੀ ਨਹੀਂ ਫਸਾਉਂਦੇ ਨਾ ਵੀ ਬਾਅਦ ਚ ਸਾਨੂੰ 50 ਲੱਖ ਦੇ ਦਿਓ ਆਪਾਂ ਉਹ ਵਾਲੇ ਵੀ ਨਹੀਂ ਹੈਗੇ ਆਪਾਂ ਨੂੰ ਇਹ ਆ ਵੀ ਸਾਡੀ ਇੰਨੀ ਕੀ ਫੀਸ ਆ ਜੀ ਤੁਹਾਨੂੰ ਪਹਿਲਾਂ ਦੱਸ ਕੇ ਲਵਾਂਗੇ ਜੋ ਲਵਾਂਗੇ ਤੇ ਪਹਿਲਾਂ ਲਵਾਂਗੇ ਠੀਕ ਹੈ ਬਾਈ ਜੀ ਤੁਸੀਂ ਆਏ ਹੋ ਤੇ ਹੁਣ ਆਪਾਂ ਸਮਾਪਤੀ ਵੱਲ ਵਧਦੇ ਹਾਂ